ਸਾਨੂੰ ਸ਼ਰਮ ਵੀ ਆ ਜਾਂਦੀ ਸੀ ਵੀ ਅਸੀਂ ਕੈਬ ਸੀ ਜਿਹੜੀ ਅਸੀਂ ਲੁਕੋ ਲੈਂਦੇ ਸੀ ਵੀ ਲੋਕ ਕਹਿੰਦੇ ਯਾਰ ਕਿੱਥੇ ਤੁਰੇ ਫਿਰਦੇ ਆ ਟੋਪੀ ਵਾਲੇ। ਅੰਦਰਲੀਆਂ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਨਹੀਂ, ਤੁਹਾਡੇ ਸਾਹਮਣੇ ਦੋ ਗੱਲਾਂ ਹੋਈਆਂ ਅਤੇ ਅੱਜ ਦੇਖ ਲਓ ਕਿੱਥੇ ਆ ਅਸੀਂ, ਪਾਰਟੀ ਕਿੱਥੇ ਹੈਗੀ। ਜਵਾਬ ਦਿਓ ਇੱਕ ਗੱਲ ਦੱਸੋ ਕਿ ਉਹਨਾਂ ਨਾਲ ਕੀ ਰਾਬਤਾ ਬਣਾਇਆ ਗਿਆ, ਕਿੰਨੀਆਂ ਇੰਡਸਟਰੀਜ਼ ਵਾਪਸ ਆ ਗਈਆਂ। ਤੁਸੀਂ ਨਾਮ ਲਿਆ ਕਿ ਕੇਜਰੀਵਾਲ ਸਾਹਿਬ ਕਹਿੰਦੇ ਨੇ, ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਜੀ ਰੇਡ ਬੰਦ ਕਰਾਂਗੇ, ਕਿਸੇ ਵਪਾਰੀ ਤੇ ਰੇਡ ਨਹੀਂ ਮਾਰਨੀ। ਕੀ ਵਪਾਰੀਆਂ ਨੂੰ ਇਹਦਾ ਮਤਲਬ ਤੇ ਹੋਇਆ ਨਾ ਕਿ ਵਪਾਰੀਆਂ ਨੂੰ ਖੁੱਲਾ ਛੱਡ ਦੋ ਕਿ ਰੇਡ ਨਹੀਂ ਵਜੂ, ਕਿ ਜੋ ਮਰਜ਼ੀ ਕਰੀ ਚਲੋ, ਜੋ ਦੇਣਾ ਅੰਡਰ ਦੀ ਟੇਬਲ ਆਈ ਚੱਲੇ। ਦੇਖੋ ਮੈਂ ਇੱਕ ਵਪਾਰੀ ਹਾਂ ਨਾ, ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਪਾਰਟੀ ਤੋਂ ਹੱਟ ਕੇ ਮੈਂ ਇੱਕ ਗੱਲ ਕਰਦਾ, ਵਪਾਰੀ ਕੀ ਜਾਂਦਾ ਇੱਕ ਫਰੈਂਡਲੀ ਸਰਕਾਰ ਦੇ ਜਾਂ ਡਿਪਾਰਟਮੈਂਟ ਦੇ ਵਿੱਚ ਇੱਕ ਫਰੈਂਡਲੀ ਮਾਹੌਲ ਚੱਲਦਾ, ਫਰੈਂਡਲੀ ਮਾਹੌਲ। 100 ਵਾਲੀ ਚੀਜ਼ 111 ਰੁਪਏ ਹੋ ਗਈ, 11.5% ਅਗਰ ਇਨਫਲੇਸ਼ਨ ਵਧੀ ਹੈ ਤਾਂ ਟੈਕਸ ਵੀ ਦੋ ਤੇ ਉਨਾ ਹੀ ਵਧੂਗਾ। ਫੋਰ ਐਗਜ਼ਾਮਪਲ ਅੱਜ ਤੋਂ ਜੋ ਮੰਨ ਲਓ 2-3 ਸਾਲ ਪਹਿਲਾਂ ਜਾਂ 1 ਸਾਲ ਪਹਿਲਾਂ, ਮੈਨੂੰ ਐਗਜੈਕਟਲੀ 1 ਸਾਲ ਨਹੀਂ ਪਤਾ, 2 ਸਾਲ ਪਹਿਲਾਂ ਤਾਂ ਮੈਨੂੰ ਰੇਟ ਪਤਾ ਹੈ, ਆਇਲ ਜਿਹੜਾ ਖਾਣ ਪੀਣ ਦਾ ਆਇਲ ਜਿਹੜਾ ਰਿਫਾਈਂਡ ਆਇਲ ਹੈ ਉਹ ਅਰਾਊਂਡ 78 ਰੁਪਏ ਦਾ ਪੈਕਟ ਆਉਂਦਾ ਸੀ, 1 ਲੀਟਰ ਦਾ ਪੈਕਟ ਹੁੰਦਾ, ਸ਼ਾਇਦ 900 ਗ੍ਰਾਮ ਦਾ ਜਾਂ 1 ਲੀਟਰ ਦਾ ਪੈਕਟ ਆਉਂਦਾ। ਅੱਜ ਦੀ ਰੇਟ 'ਚ 130 ਰੁਪਏ ਦਾ, ਪਹਿਲਾਂ 78 ਰੁਪਏ ਦੇ ਉੱਤੇ ਟੈਕਸ ਲੱਗਦਾ ਸੀ, ਹੁਣ 130 ਰੁਪਏ ਦੇ ਉੱਤੇ ਟੈਕਸ ਲੱਗਦਾ। ਅਗਰ ਮੈਂ ਔਸਤਨ 20% ਟੈਕਸ ਮੰਨ ਲਾਂ, ਕਿਉਂਕਿ 28% ਟੈਕਸ ਵੀ ਹੈ, 14% ਵੀ ਹੈ, ਔਸਤਨ ਅਗਰ ਆਪਾਂ ਉਸ ਟੈਕਸ ਦੇ ਹਿਸਾਬ ਨਾਲ ਤਾਂ 12% ਤਾਂ ਐਕਸਟਰਾ ਆਉਣੇ ਸੀ, ਉਲਟਾ 10% ਆ ਰਿਹਾ, ਇਹ ਕਿਸ ਹਿਸਾਬ ਨਾਲ ਤਾਲ ਠੋਕੀ ਜਾ ਰਹੀ ਹੈ ਕਿ ਜੀ ਅਸੀਂ ਵਧਾਤਾ। ਇਹ ਤਾਂ ਇਹ ਸਰਕਾਰ ਨੇ ਨਹੀਂ ਫਾਇਦਾ ਕੀਤਾ, ਤਾਂ ਮਹਿੰਗਾਈ, ਇਹ ਤਾਂ ਬਾਜੀ ਸਰਕਾਰ ਨੇ ਥੋੜ੍ਹੀ ਮਾਰੀ ਹੈ, ਤਾਂ ਮਹਿੰਗਾਈ ਮਾਰ ਗਈ। ਤੁਸੀਂ ਇੱਥੇ ਤੁਹਾਡਾ ਕਹਿਣਾ ਮੈਂ ਠੀਕ ਨਹੀਂ ਸਮਝਦਾ, ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਪੈਟਰੋਲ ਡੀਜ਼ਲ ਦੇ ਰੇਟ ਵਧੇ। ਨਮਸਕਾਰ, ਸਤਿ ਸ਼੍ਰੀ ਅਕਾਲ, ਅੱਜ ਅਸੀਂ ਆਏ ਹਾਂ ਇੱਕ ਹੋਰ ਚੇਅਰਮੈਨ ਕੋਲੇ, ਕੱਲ੍ਹ ਪਰਸੋਂ ਕਿਸੇ ਹੋਰ ਕੋਲ ਗਏ ਸੀ, ਅੱਜ ਇੱਕ ਨਵੇਂ ਹੋਰ ਚੇਅਰਮੈਨ ਹੈ ਜਿਹੜੇ ਨਵੇਂ ਬਣੇ ਨੇ, ਆਮ ਆਦਮੀ ਪਾਰਟੀ ਦੇ ਹੀ ਹੋਣਗੇ ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਇਹਨਾਂ ਨੂੰ ਉਹਨਾਂ ਨਾਲੋਂ ਲੋਕ ਥੋੜ੍ਹੇ ਜ਼ਿਆਦਾ ਜਾਣਦੇ ਨੇ, ਪਰ ਪੂਰਾ ਪੰਜਾਬ ਇਹਨਾਂ ਨੂੰ ਵੀ ਨਹੀਂ ਜਾਣਦਾ। ਕੌਣ ਨੇ ਇਹਨਾਂ ਬਾਰੇ ਇੱਕ ਨਾ ਬਹੁਤ ਵਧੀਆ ਗੱਲ ਹੈ, ਅਸੀਂ ਜਦੋਂ ਪਹਿਲਾਂ ਅਸੀਂ ਪਾਰਟੀ ਦੀ ਚੀਜ਼ਾਂ ਨਾਲ ਕਰਦੇ ਸੀ ਜਦੋਂ ਕੈਂਪੇਨ ਚੱਲਦਾ ਸੀ 2017 ਤੱਕ, ਉਦੋਂ ਇਹਨਾਂ ਦਾ ਇੱਕ ਨਾਮਕਰਨ ਹੋਇਆ ਸੀਗਾ, ਇਹਨਾਂ ਨੂੰ ਕਿਹਾ ਜਾਂਦਾ ਸੀਗਾ ਚਾਚਾ, ਸ਼ਹਿਰ ਇਹਨਾਂ ਨੂੰ ਚਾਚਾ ਦੇ ਨਾਮ 'ਤੇ ਜਾਣਦਾ। ਇਹ ਆਮ ਆਦਮੀ ਪਾਰਟੀ ਦੇ ਬੰਦਿਆਂ ਦੇ ਜ਼ਿਆਦਾ ਚਾਚਾ ਨੇ, ਬਾਕੀ ਸ਼ਹਿਰ ਦੇ ਹੈ ਜਾਂ ਨਹੀਂ ਹੈ ਇਹਨਾਂ ਤੋਂ ਪੁੱਛਦੇ ਹਾਂ। ਚਾਚਾ ਜੀ ਨਮਸਕਾਰ। ਨਮਸਕਾਰ, ਤੁਹਾਨੂੰ ਪਤਾ ਲੱਗ ਗਿਆ ਹੋਣਾ ਅਨਿਲ ਠਾਕੁਰ ਜੀ ਨਾਲ ਅੱਜ ਗੱਲਬਾਤ ਕਰਨ ਆਏ ਹਾਂ, ਨਵੀਂ ਚੇਅਰਮੈਨੀ ਮਿਲੀ ਹੈ, ਕਿਸ ਚੀਜ਼ ਦੇ ਚੇਅਰਮੈਨ ਬਣੇ ਹੈ, ਕੀ ਮਿਲਿਆ, ਜਾਣਾਂਗੇ ਇਹਨਾਂ ਤੋਂ। ਉਸ ਤੋਂ ਪਹਿਲਾਂ ਤਾਂ ਮੈਂ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੈਨੂੰ ਇੱਕ ਮੌਕਾ ਦਿੱਤਾ। ਮੈਨੂੰ CM ਭਗਵੰਤ ਮਾਨ ਜੀ ਨੇ ਪੰਜਾਬ ਟ੍ਰੇਡ ਕਮਿਸ਼ਨ ਦਾ ਚੇਅਰਮੈਨ ਲਗਾਇਆ, ਅਤੇ ਮੈਂ ਸਾਰੀ ਟੀਮ ਦਾ ਅਤੇ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੈਨੂੰ ਮਾਨ ਬਖਸ਼ਿਆ। ਇਸ ਤੋਂ ਪਹਿਲਾਂ ਚਾਚਾ ਜੀ ਕਹਿ ਲਾ, ਠੀਕ ਹੈ, ਜੋ ਮਰਜ਼ੀ ਕਹਿ ਲਓ, ਪਿਆਰ ਨਾਲ ਸ਼ਬਦ ਜੋ ਮਰਜ਼ੀ ਕਹਿ ਲਓ। ਅੱਛਾ ਠਾਕੁਰ ਸਾਹਿਬ, ਇੱਕ ਚੀਜ਼ ਦੱਸੋ, ਹੁਣ ਲੋਕ ਜ਼ਿਆਦਾ ਜਾਣਨ ਲੱਗੇ ਆ ਜਾਂ ਪਹਿਲਾਂ ਜ਼ਿਆਦਾ ਜਾਣਦੇ ਸੀ, ਕਿਉਂਕਿ ਤੁਸੀਂ ਟ੍ਰੇਡ ਤੋਂ, ਤੁਸੀਂ ਸ਼ੁਰੂ ਤੋਂ ਟ੍ਰੇਡ ਤੋਂ ਜੁੜੇ ਹੋਏ ਆ, ਹੁਣ ਲੋਕਾਂ ਨਾਲ ਜ਼ਿਆਦਾ ਮਿਲਣਾ ਹੋਇਆ ਜਾਂ ਘੱਟ ਗਿਆ? ਜੇ ਮੈਂ ਆਪਦੇ ਬੈਕਗਰਾਊਂਡ ਨੂੰ ਜਾਵਾਂ ਤਾਂ ਮੈਂ ਹੋਟਲ ਐਸੋਸੀਏਸ਼ਨ ਦਾ ਪਹਿਲਾਂ ਤੋਂ ਹੀ 1997 ਤੋਂ ਐਜ਼ ਏ ਜਨਰਲ ਸਕੱਤਰ ਬਠਿੰਡਾ ਹੋਟਲ ਐਸੋਸੀਏਸ਼ਨ ਦਾ, 2007 ਦੇ ਵਿੱਚ ਪੰਜਾਬ ਹੋਟਲ ਐਸੋਸੀਏਸ਼ਨ ਦਾ ਜਨਰਲ ਸਕੱਤਰ ਲੱਗਿਆ, ਅਤੇ ਮੈਂ ਹੋਟਲ ਐਸੋਸੀਏਸ਼ਨ 'ਚ ਬੜਾ ਹੋਟਲ ਇੰਡਸਟਰੀ ਲਈ ਬਹੁਤ ਕੰਮ ਕੀਤਾ, ਮੈਰਿਜ ਪੈਲਸ ਲਈ ਬਹੁਤ ਕੰਮ ਕੀਤਾ, ਅਤੇ ਉਸ ਨਾਲ ਮੇਰੀ ਪਹਿਚਾਣ ਪੰਜਾਬ 'ਚ ਵੀ ਕਾਫੀ ਲੋਕਾਂ ਨਾਲ ਬਣੀ, ਮੇਰੇ ਹੋਟਲ ਇੰਡਸਟਰੀ ਦੇ ਲੋਕਾਂ ਨਾਲ ਬਣੀ, ਵਪਾਰੀਆਂ ਨਾਲ ਮੇਰੀ ਇੱਕ ਪਹਿਚਾਣ ਬਣੀ, ਬਠਿੰਡਾ ਸ਼ਹਿਰ 'ਚ ਵੀ ਇੱਕ ਪਹਿਚਾਣ ਬਣੀ। ਉਦੋਂ ਬਾਅਦ ਜਦੋਂ ਦਿੱਲੀ ਦੇ ਵਿੱਚ ਅੰਨਾ ਹਜ਼ਾਰੇ ਦੀ ਮੂਵਮੈਂਟ 2012-13 ਦੇ ਵਿੱਚ ਸ਼ੁਰੂ ਹੋਈ, ਜਦੋਂ ਅਸੀਂ ਇੰਡਸਟਰੀ ਦੇ ਹੁੰਦੇ ਹੋਏ ਜਦੋਂ ਮੈਂ ਵਰਕ ਕਰ ਰਿਹਾ ਸੀ, ਉਦੋਂ ਇੱਕ ਗੱਲ ਇਸ ਜ਼ਿਹਨ 'ਚ ਰਹਿੰਦੀ ਸੀ ਵੀ ਕਰਪਸ਼ਨ, ਵੀ ਇੰਨੇ ਲੀਡਰ ਜਿਹੜੇ ਆਏ ਆ, ਚਾਹੇ ਉਹ ਕਾਂਗਰਸ, ਚਾਹੇ ਅਕਾਲੀ ਦਲ, BJP, ਉਹਦਾ ਲੋਕਾਂ ਦਾ ਮਨ ਉੱਪ ਚੁੱਕਿਆ ਸੀ। ਤਾਂ ਮੈਂ ਅਰਵਿੰਦ ਕੇਜਰੀਵਾਲ ਜੀ ਦੀ ਇੱਕ ਸੋਚ ਨਾਲ, ਮੈਂ ਇੱਕ ਤੁਹਾਨੂੰ ਕਿੱਸਾ ਦੱਸਦਾ, ਜਦੋਂ ਮੈਂ ਅਰਵਿੰਦ ਕੇਜਰੀਵਾਲ ਜੀ ਦੀ ਮੂਵਮੈਂਟ ਚੱਲ ਰਹੀ ਸੀ, ਮੈਂ ਘਰੇ ਬੈਠਾ, ਮੈਂ ਮੂਵਮੈਂਟ 'ਚ ਵੀ ਗਿਆ, ਘਰੇ ਬੈਠੇ ਮੈਂ ਚੈਨਲ ਦੇਖਦਾ ਹੁੰਦਾ ਸੀ ਕਿਹੜੇ ਚੈਨਲ 'ਤੇ ਅਰਵਿੰਦ ਕੇਜਰੀਵਾਲ ਜੀ ਕੁਛ ਬੋਲ ਰਹੇ,
ਮੇਰੀ ਇਹ ਅੰਦਰੋਂ ਜ਼ਹਿਨ 'ਚ ਰਹਿੰਦਾ ਸੀ ਵੀ ਮੈਂ ਉਹਨਾਂ ਦੀ ਗੱਲ ਉਹਨਾਂ ਦੇ ਬਿਆਨ ਸੁਣਾ, ਕਿਉਂਕਿ ਉਹਨਾਂ ਦੀ ਜਿਹੜੀ ਦਿਲੋਂ ਆਵਾਜ਼ ਲੋਕਾਂ ਦੇ ਦਿਲ ਨੂੰ ਛੂੰਹਦੀ ਸੀ, ਉਸ ਕਰਕੇ ਉਸ ਸੱਚਾਈ ਨੂੰ ਮੈਂ ਆਪਦੇ ਮਨ 'ਚ ਧਾਰਿਆ ਵੀ ਕਰਪਸ਼ਨ ਦੇ ਅਗੇਂਸਟ ਅਸੀਂ ਕੁਛ ਕਰਨਾ ਹੈ। ਅਤੇ ਮੈਂ ਉਸ ਮੂਵਮੈਂਟ 'ਚ ਵਜਾ 2013 'ਚ ਜਦੋਂ ਪੰਜਾਬ ਦੇ ਵਿੱਚ ਪਾਰਟੀ ਦਾ ਗਠਨ ਹੋਇਆ, 14 'ਚ ਅਸੀਂ ਲੋਕ ਸਭਾ ਦੀਆਂ 4 ਸੀਟਾਂ ਜਿੱਤੀਆਂ, ਅਤੇ ਉਦੋਂ ਐਂ ਨਹੀਂ ਸੀ ਪਤਾ ਵੀ ਅਸੀਂ ਵੀ ਸ਼ਾਇਦ ਪੰਜਾਬ ਦੇ ਵਿੱਚ ਸਰਕਾਰ ਬਣੂਗੀ। ਅਸੀਂ ਇੱਕ ਕਰਪਸ਼ਨ ਦੇ ਅਗੇਂਸਟ ਲੜ ਰਹੇ ਸੀ, ਸਾਨੂੰ ਕਈ ਚੀਜ਼ਾਂ ਦਾ ਐਂ ਲੱਗਦਾ ਸੀ ਵੀ ਸਾਨੂੰ ਸ਼ਰਮ ਵੀ ਆ ਜਾਂਦੀ ਸੀ ਵੀ ਅਸੀਂ ਕੈਬ ਸੀ ਜਿਹੜੀ ਅਸੀਂ ਲੁਕੋ ਲੈਂਦੇ ਸੀ ਵੀ ਲੋਕ ਕਹਿੰਦੇ ਯਾਰ ਕਿੱਥੇ ਤੁਰੇ ਫਿਰਦੇ ਆ, ਟੋਪੀ ਵਾਲੇ। ਪਰ ਇੱਕ ਅੰਦਰ ਜਨੂਨ ਸੀ ਵੀ ਅਸੀਂ ਇੱਕ ਬਦਲਾਵ ਲੈ ਕੇ ਆਉਣਾ, ਉਹ ਬਦਲਾਵ ਤੁਹਾਡੇ ਸਾਹਮਣੇ ਹੈ। 92 ਸੀਟਾਂ ਪਹਿਲਾਂ 2007 'ਚ 22 ਸੀਟਾਂ ਆਈਆਂ, 4 ਲੋਕ ਸਭਾ ਦੇ ਅਸੀਂ ਐਮ ਪੀ ਦਿੱਤੇ। ਹੁਣ ਜਦੋਂ ਅਹੁਦਾ ਮਿਲਿਆ, ਅਹੁਦੇ ਤੋਂ ਬਾਅਦ 'ਚ ਆਉਂਦੇ ਹਾਂ, ਪਹਿਲਾਂ ਇਹ ਦੱਸੋ ਕਿ ਆਪਣੀ ਫੈਮਿਲੀ ਦੇ ਵਿੱਚ ਕੌਣ ਕੌਣ ਨੇ, ਕਿਹੋ ਜਿਹਾ ਮਹਿਸੂਸ ਕਰਦੇ ਨੇ ਸਰਕਾਰ ਬਣਨ ਤੋਂ ਬਾਅਦ, ਸਪੈਸ਼ਲੀ ਅਹੁਦਾ ਮਿਲਣ ਤੋਂ ਬਾਅਦ? ਫੈਮਿਲੀ ਦੇ ਵਿੱਚ ਮੇਰੇ 2 ਬੇਟੇ 1 ਬੇਟੀ ਹੈ, ਅਤੇ ਸਿਸਟਰ ਹੈ, 2 ਬ੍ਰਦਰ ਹੈ, ਅਤੇ ਪਿਤਾ ਜੀ ਹੁਣੀ 2 ਸਾਲ ਪਹਿਲਾਂ ਡੈਥ ਹੋਈ ਹੈ। ਇੱਕ ਮੈਨੂੰ ਨਾ ਘਰੋਂ ਗਾਲਾਂ ਪੈਂਦੀਆਂ ਸੀ, ਗਾਲਾਂ ਵੀ ਪਿਆਰ ਦੀਆਂ ਵੀ ਯਾਰ ਕੀ ਤੁਹਾਡੇ ਕੋਈ ਪਾਰਟੀ ਕੁਛ ਬਣੂਗਾ ਜਾਂ ਨਹੀਂ ਬਣੂਗਾ। ਪਰ ਸਾਨੂੰ ਅੰਦਰ ਇੱਕ ਕੌਨਫੀਡੈਂਸ ਵੀ ਪਾਰਟੀ ਬਣੇ ਨਾ ਬਣੇ ਸਾਡਾ ਉਹ ਮਤਲਬ ਨਹੀਂ ਸੀ, ਸਾਡਾ ਮਤਲਬ ਸੀ ਅਸੀਂ ਲੋਕਾਂ ਦਾ ਸੁਧਾਰ, ਜਿਹੜੀ ਲੋਕ ਜਿਹੜੀ ਕਿ ਹੈਲਥ ਐਜੂਕੇਸ਼ਨ ਦੇ ਉੱਪਰ ਲੋਕ ਤਰਸਦੇ ਪਏ ਆ, ਮਹਿੰਗਾਈ ਇੰਨੀ ਹੈ, ਸਾਡਾ ਜ਼ਰੂਰ ਸੀ ਉਹਨੂੰ ਕੁਛ ਬਦਲਾਵ 'ਚ ਜ਼ਰੂਰ ਲੈ ਕੇ ਆਉਣਾ। ਅਤੇ ਚਲੋ ਅਸੀਂ ਨਿਕਲਦੇ ਸੀ ਯਾਰ ਤੁਹਾਡਾ ਕੁਛ ਨਹੀਂ ਬਣਨਾ ਬਰਾਦਰੀ। ਹੋਟਲ ਮੈਂ 2013 ਤੋਂ ਜੁੜਿਆ, 2000 ਤੱਕ ਮੈਂ ਹਰ ਇੱਕ ਵਰਕਰ, ਮੇਰਾ ਵਲੰਟੀਅਰ, ਮੇਰੀ ਲੋਕ ਸਭਾ ਪੰਜਾਬ, ਹਰ ਇੱਕ ਲੀਡਰ ਮੇਰੇ ਹੋਟਲ 'ਚ ਇੱਥੇ ਵਿਜ਼ਿਟ ਵੀ ਕਰਦੇ ਜੋ ਵੀ ਕੋਈ ਪ੍ਰੋਗਰਾਮ ਹੁੰਦੇ, ਕਿਉਂਕਿ ਸਾਡੇ ਕੋਲ ਇੱਕ ਆਫਿਸ ਵੀ ਨਹੀਂ ਸੀ ਹੁੰਦਾ। ਜੇ ਮੈਂ ਗੱਲ ਕਰਾਂ 2014 ਦੀ, ਇੱਕ ਹੀ ਟਿਕਾਣਾ ਹੁੰਦਾ ਸੀ ਮੇਰਾ ਹੋਟਲ, ਵੀ ਇੱਥੇ ਆ ਕੇ ਲੋਕ ਜਿਹੜੇ ਮੇਰੇ ਵਲੰਟੀਅਰ ਮੇਰੇ ਨਾਲ ਮਿਲਦੇ ਜਾਂ ਲੀਡਰ ਸਾਹਿਬਾਨ ਜਾਂ ਕੋਈ ਮੀਟਿੰਗ ਹੁੰਦੀ ਜਗ੍ਹਾ ਦਿੰਦਾ। ਉਸ ਨੇ ਇੱਕ ਮੈਨੂੰ ਪਹਿਚਾਣ ਵੀ ਮਿਲੀ, ਪਾਰਟੀ 'ਚ ਵੀ ਮਿਲੀ, ਉੱਪਰ ਤੱਕ ਲੀਡਰਸ਼ਿਪ 'ਚ ਵੀ ਮਿਲੀ, ਅਤੇ ਇੱਕ ਦਿਨੋਂ ਜੋ ਵੀ ਮੈਨੂੰ ਜ਼ਿੰਮੇਵਾਰੀ ਦਿੰਦੇ। 2015 ਦੇ ਵਿੱਚ ਮੈਨੂੰ ਲੋਕ ਸਭਾ ਇੰਚਾਰਜ ਲਗਾਇਆ, ਟ੍ਰੇਡ ਵਿੰਗ ਦਾ ਲਗਾਇਆ ਗਿਆ। ਉਦੋਂ ਸਾਡੇ ਜਿਹੜੇ ਪ੍ਰੈਜੀਡੈਂਟ ਸੀ ਅਮਨ ਅਰੋੜਾ ਜੀ ਸੀ, ਉਹਨਾਂ ਦੀ ਪ੍ਰਧਾਨਗੀ ਹੇਠ ਮੈਂ ਕੰਮ ਕੀਤਾ, ਬੜਾ ਕੁਛ ਸਿੱਖਣ ਨੂੰ ਮਿਲਿਆ, ਬੜੀ ਬੇਖੂਬੀ ਨਾਲ ਨਿਭਾਇਆ। 2017 ਦੇ ਵਿੱਚ ਇਲੈਕਸ਼ਨ ਹੋਏ, ਅਤੇ ਇਲੈਕਸ਼ਨ ਦਾ ਰਿਜ਼ਲਟ ਤੁਹਾਨੂੰ ਪਤਾ ਹੀ ਹੈ, 22 ਸੀਟਾਂ ਆਈਆਂ, ਪਹਿਲੀ ਵਾਰ ਲੜ ਰਹੇ ਸੀ, ਕੋਈ ਕਮੀਆਂ ਰਹਿ ਗਈਆਂ ਸੀ। 2017 ਤੋਂ ਬਾਅਦ ਦੁਬਾਰਾ ਸਰਦਾਰ ਭਗਵੰਤ ਮਾਨ ਜੀ ਉਹ ਬਣੇ, ਪ੍ਰੈਜੀਡੈਂਟ ਬਣੇ, ਸਹਿ ਪ੍ਰਧਾਨ ਬਣੇ ਅਮਨ ਅਰੋੜਾ ਜੀ। ਮੈਨੂੰ ਫਿਰ ਇੱਕ ਮੌਕਾ ਮਿਲ ਦਿੱਤਾ ਭਗਵੰਤ ਮਾਨ ਜੀ ਨੇ, ਅਤੇ ਅਮਨ ਅਰੋੜਾ ਜੀ ਨੇ ਮੈਨੂੰ ਮਾਲਵਾ ਜ਼ੋਨ 1 ਦਾ ਇੰਚਾਰਜ ਲਗਾਇਆ ਗਿਆ। ਮੈਨੂੰ ਉਹ ਟਾਈਮ ਯਾਦ ਹੈ ਕਿ ਜਦੋਂ ਇੰਚਾਰਜ ਬਦਲੇ ਗਏ, ਕਾਫੀ ਰੌਲਾ ਪਿਆ ਵਿੱਚ, ਉਹ ਖਹਿਰਾ ਵਾਲਾ ਮੂਵਮੈਂਟ ਵੀ ਆਇਆ, ਮਾਫੀ ਵਾਲਾ ਮੂਵਮੈਂਟ ਵੀ ਆਇਆ, ਜਦੋਂ ਮਾਫੀ ਮੰਗੀ ਗਈ ਉਦੋਂ ਕਿਹੋ ਜਿਹਾ ਲੱਗਿਆ, ਕਿਵੇਂ ਫੇਸ ਕੀਤਾ ਲੋਕਾਂ? ਦੇਖੋ ਰਾਜਨੀਤੀ ਦੇ ਵਿੱਚ ਉਤਾਰ ਚੜਾਵ ਆਉਂਦੇ ਰਹਿੰਦੇ ਆ। ਮਾਫੀ ਵੀ ਕਈ ਚੀਜ਼ਾਂ ਅਜਿਹੀਆਂ ਹੁੰਦੀਆਂ ਵੀ ਪੋਲੀਟੀਕਲ ਦੌਰ ਦੇ ਵਿੱਚ ਕਈ ਫੈਸਲੇ ਲਏ ਜਾਂਦੇ, ਕਈ ਗਲਤ ਵੀ ਹੁੰਦੇ, ਸਹੀ ਵੀ ਹੁੰਦੇ ਆ। ਪਰ ਉਸ ਉਹ ਦੌਰ ਜਿਹੜਾ ਸਾਡਾ ਪਾਰਟੀ ਦਾ ਜਿਹੜਾ ਗ੍ਰਾਫ ਸੀ ਬੜਾ ਥੱਲੇ ਨੂੰ ਜਾਂਦਾ ਸੀ, ਅਤੇ ਅਸੀਂ ਉਸ ਗ੍ਰਾਫ ਨੂੰ ਉੱਪਰ ਚੱਕਣ ਲਈ ਜਦੋਂ ਮੈਨੂੰ ਮਾਲਵਾ ਜ਼ੋਨ ਦਾ ਇੰਚਾਰਜ ਬਣਾਇਆ ਗਿਆ, ਮੈਨੂੰ ਯਾਦ ਹੈ ਵੀ ਮੈਨੂੰ ਇੱਕ ਜ਼ਿੰਮੇਵਾਰੀ ਮਿਲੀ ਵੀ ਭਗਵਾਨ ਮਾਨ ਜੀ ਨੇ ਮੈਨੂੰ ਕਿਹਾ ਵੀ ਮੀਟਿੰਗਾਂ ਕਰਨੀਆਂ। ਮੈਨੂੰ ਮੀਟਿੰਗ ਇੱਕ ਅਰਨੀਆ ਵਾਲੇ ਦੀ ਪਹਿਲੀ ਮੀਟਿੰਗ ਮਿਲੀ 2017 ਤੋਂ, ਇਲੈਕਸ਼ਨ ਤੋਂ ਬਾਅਦ ਮਿਲੀ 2018 ਦੀ, 17 ਦੀ ਗੱਲ ਹੀ ਹੈ। ਮੈਂ ਮੀਟਿੰਗ ਮੈਂ ਲੜਕਿਆਂ ਨੂੰ ਕਿਹਾ ਵੀ ਮੀਟਿੰਗ ਭਗਵਾਨ ਮਾਨ ਜੀ ਦੀ ਹੈਗੀ ਹੈ, ਮੈਂ ਕਿਹਾ ਯਾਰ ਛੋਟੀ ਜਗ੍ਹਾ 'ਚ ਕਰ ਲੈਣਾ ਵੀ ਜਿੱਥੇ ਰਸ਼ ਹੋਵੇ, ਕਿਉਂਕਿ ਪਾਰਟੀ ਥੋੜ੍ਹਾ ਗਰਾਫ ਥੱਲੇ। ਮੈਂ ਉਹਨੇ ਕਹਿੰਦੇ ਠੀਕ ਹੈ ਸਰ, ਮੈਂ ਕਿਹਾ ਉਹਨਾਂ ਨੇ ਜਗ੍ਹਾ ਫਾਈਨਲ ਕੀਤੀ, ਮੈਨੂੰ ਲੋਕੇਸ਼ਨ ਭੇਜਤੀ, ਮਤਲਬ ਡਰ ਸੀਗਾ ਅਗਰ ਵੱਡੀ ਜਗ੍ਹਾ 'ਤੇ ਕੀਤੀ ਲੋਕ ਘੱਟ। ਹਾਂ, ਮੈਨੂੰ ਇੱਕ ਅੰਦਰ ਨਾ ਸਾਨੂੰ ਆਪਦਾ ਇੱਕ ਡਰ ਸੀ। ਪਰ ਜਦੋਂ ਮੈਂ ਸੁਬਹਾ ਪੁੱਛਿਆ ਉਹਨਾਂ ਨੂੰ ਲੜਕੇ ਨੂੰ ਵੀ ਕਿੱਥੇ ਹੈ ਵੀ ਮੀਟਿੰਗ ਲੋਕੇਸ਼ਨ, ਤੁਸੀਂ ਕਹਿੰਦੇ ਸਰ ਦਾਣਾ ਮੰਡੀ 'ਚ, ਅਰਨੀਆ ਦਾਣਾ ਮੰਡੀ 'ਚ। ਮੈਂ ਕਿਹਾ ਯਾਰ ਉੱਥੇ ਇਕੱਠ ਨੂੰ, ਕਹਿੰਦੇ ਸਰ ਭਗਵਾਨ ਮਾਨ ਜੀ ਹੁਣ ਇਕੱਠ ਨਾ ਹੋਵੇ। ਮੈਂ ਕਿਹਾ ਯਾਰ ਦੇਖੋ ਮੇਰੀ ਪ੍ਰਧਾਨਗੀ ਹੇਠ ਇਹ ਮੀਟਿੰਗ ਪਹਿਲੀ ਹੈ, ਵੀ ਇਲੈਕਸ਼ਨ ਤੋਂ ਬਾਅਦ ਵੀ ਪਹਿਲੀ ਹੈਗਾ,
ਮੈਨੂੰ ਉਹ ਮੂਵਮੈਂਟ ਯਾਦ ਹੈ ਵੀ ਸੋਚ ਨਹੀਂ ਸਕਦੀ ਵੀ ਪਹਿਲੀ ਮੀਟਿੰਗ ਉੱਥੇ 5 ਤੋਂ 7 ਹਜ਼ਾਰ ਬੰਦੇ ਦਾ ਇਕੱਠ ਪੈਰ ਰੱਖਣ ਚ ਉਹ ਮੀਟਿੰਗ ਚ ਮਾਨ ਸਾਹਿਬ ਨੇ ਲੋਕਾਂ ਨੂੰ ਇੰਨਾ ਕੁ ਆਪਣਾ ਭਾਸ਼ਣ ਚ ਭਾਵੁਕ ਕਰਤਾ ਵੀ ਉਹ ਮੇਰਾ ਭਾਸ਼ਣ ਉਹਨਾਂ ਦਾ ਘੱਟੋ ਘੱਟ 1.5 ਘੰਟੇ ਦਾ ਸੀ ਤੇ ਉਹ ਭਾਸ਼ਣ ਤੋਂ ਬਾਅਦ ਜਦੋਂ ਅਸੀਂ ਖਤਮ ਕਰਕੇ ਮੈਂ ਮਾਨ ਸਾਹਿਬ ਦੀ ਗੱਡੀ 'ਚ ਬੈਠਾ ਸੀ ਮਾਨ ਸਾਹਿਬ ਨੇ ਪੁੱਛਿਆ ਅਮਨ ਜੀ ਵੀ ਬੈਠੇ ਸੀ ਕਹਿੰਦੇ ਮੈਂ ਕਿਹਾ ਸਰ ਕਿਵੇਂ ਦੀ ਰਹੀ ਗੱਡੀ ਕਹਿੰਦੇ ਬਹੁਤ ਵਧੀਆ ਰਹੀ ਅਤੇ ਜੀ ਮੈਂ ਕਿਹਾ ਬਹੁਤ ਲੰਬੀ ਸਪੀਚ ਤੁਸੀਂ ਦਿੱਤੀ ਅਤੇ ਅਮਨ ਜੀ ਕਹਿੰਦੇ ਰੱਬ ਦਾ ਇਹਨਾਂ ਨੂੰ ਇੱਕ ਦੇਣ ਹੈ ਵੀ ਜਿੰਨਾ ਮਾਨ ਸਾਹਿਬ ਨੂੰ ਜਿੰਨਾ ਮਰਜ਼ੀ ਬੁਲਾ ਲਓ ਇਹ ਥੱਕਦੇ ਨਹੀਂ ਫਿਰੋਜ਼ਪੁਰ ਸੀ ਉਹ ਬੜੀ ਸਕਸੈਸ ਸੀ ਉਹ ਕਿਸੇ ਪੈਲਸ ਚ ਸੀ ਬੜੀ ਲੋਕਾਂ ਨੇ ਅਸੀਂ 2-3 ਘੰਟੇ ਲੇਟ ਵੀ ਹੋ ਗਏ ਸੀ ਲੇਟ ਦੇ ਬਾਵਜੂਦ ਵੀ ਮਾਨ ਸਾਹਿਬ ਨੂੰ ਸੁਣਨ ਲਈ ਐਡਾ ਵਧੀਆ ਇਕੱਠ ਸੀ ਪੈਲਸ ਚ ਵੀ ਮੇਰੇ ਖਿਆਲ 700-800 ਹਜ਼ਾਰ ਬੰਦੇ ਲਗਭਗ ਹੈਗਾ ਸੀ ਉਹ ਫਿਰੋਜ਼ਪੁਰ ਦੀ ਦੂਸਰੀ ਮੀਟਿੰਗ ਸੀ ਮੇਰੀ ਪ੍ਰਧਾਨ ਗੇਟ ਯਾਨੀ ਕਿ ਉਸ ਮੀਟਿੰਗਾਂ ਤੋਂ ਬਾਅਦ ਥੋੜ੍ਹਾ ਥੋੜ੍ਹਾ ਉੱਪਰ ਗ੍ਰਾਫ ਪਾਰਟੀ ਦਾ ਜਾਲ ਲੱਗ ਗਿਆ ਅਤੇ ਉਹ ਗ੍ਰਾਫ ਜਦੋਂ ਚੱਲਿਆ 2018 ਦੇ ਵਿੱਚ 17 ਤੋਂ ਲੈ ਕੇ ਫਿਰ ਉਹ ਨਹੀਂ ਡਾਊਨ ਆਇਆ ਮੇਰਾ ਖਿਆਲ ਹੈ ਅੱਜ ਤੱਕ ਨਹੀਂ ਡਾਊਨ ਆਇਆ ਦੇਖੋ ਉਹ ਤਾਂ ਇਹ ਤਾਂ ਦਿਖ ਹੀ ਰਿਹਾ ਕਿ ਡਾਊਨ ਨਹੀਂ ਆਇਆ ਲੇਕਿਨ ਮੈਂ ਦੁਬਾਰਾ ਹੁਣ ਅੱਜ ਇੱਕ ਗੱਲ ਪੁੱਛਣਾ ਚਾਹੂੰਗਾ ਆਪਾਂ ਹੁਣ ਚਿੱਠੀ ਦੀ ਗੱਲ ਕਰ ਹੀ ਲਈ ਹੈ ਜਾਂ ਆਪਾਂ ਮਾਫ਼ੀ ਦੀ ਗੱਲ ਕਰ ਹੀ ਲਈ ਹੈ ਜਿਹੜੀ ਮਾਫ਼ੀ ਮੰਗੀ ਉਹਨਾਂ ਨੇ ਹੁਣ ਉਸੇ ਜਿਸ ਚੀਜ਼ ਦੇ ਉੱਤੇ ਉਹ ਮਾਫ਼ੀ ਮੰਗੀ ਗਈ ਜਿਸ ਤੋਹਮਤ ਦੇ ਉੱਪਰ ਉਹ ਮਾਫ਼ੀ ਮੰਗੀ ਗਈ ਉਸੇ ਤੋਹਮਤ ਦੇ ਵਿੱਚ ਉਸੇ ਕੇਸ ਦੇ ਵਿੱਚ ਹੁਣ ਮਜੀਠੀਆ ਜੀ ਅੰਦਰ ਸੀ ਦਿਲ ਨੂੰ ਠੇਸ ਪਹੁੰਚੀ ਕਿਤੇ ਕਿ ਉਦੋਂ ਮਾਫ਼ੀ ਨਹੀਂ ਮੰਗਣੀ ਚਾਹੀਦੀ ਸੀ ਜਾਂ ਉਦੋਂ ਲੱਗਿਆ ਕਿ ਮਾਫ਼ੀ ਨਹੀਂ ਗਲਤ ਮੰਗੀ ਹੈ ਸੱਚਾਈ ਦੱਸਿਆ ਜੇ ਇਹ ਨਾ ਕਰੇ ਪਾਰਟੀ ਲਾਈਨ ਤੇ ਨਾ ਚੱਲੇ ਨਹੀਂ ਨਹੀਂ ਪਾਰਟੀ ਲਾਈਨ ਤੋਂ ਨਹੀਂ ਉਸ ਵਕਤ ਦੇਖੋ ਮੈਂ ਦੱਸਾਂ ਸਰਕਮਸਟੈਂਸ ਇਹੋ ਜਿਹੇ ਹੁੰਦੇ ਆ ਮੈਂ ਕਹਿੰਦਾ ਪੋਲੀਟੀਕਲ ਲਾਈਨਸ ਦੇ ਵਿੱਚ ਕਈ ਚੀਜ਼ਾਂ ਫੈਸਲੇ ਮੌਕੇ 'ਤੇ ਚੰਗੇ ਵੀ ਠੀਕ ਵੀ ਹੋ ਜਾਂਦੇ ਆ ਗਲਤ ਵੀ ਹੁੰਦੇ ਚੱਲਦਾ ਰਹਿੰਦਾ ਹੈਗਾ ਅਤੇ ਉਹ ਟਾਈਮ ਵੀ ਅਸੀਂ ਮਾਨ ਸਾਹਿਬ ਨੇ ਅਮਨ ਜੀ ਨੇ ਜਿਹਨਾਂ ਕੋਲ ਜ਼ਿੰਮੇਵਾਰੀਆਂ ਸੀ ਆ ਸਾਡੇ ਕੋਲ ਸੀ ਅਤੇ ਅਸੀਂ ਬਖੂਬੀ ਪੰਜਾਬ ਨੂੰ ਅੱਛੇ ਤੌਰ ਤਰੀਕੇ ਨਾਲ ਵੀ ਚਲਾਇਆ ਵੀ ਉਹਨਾਂ ਦੀ ਗਾਈਡਲਾਈਨ 'ਚ ਸੀ ਬੜਾ ਅੱਛਾ ਸੀ ਉਹਨੂੰ ਇੰਪਰੂਵ ਵੀ ਕੀਤਾ ਹਰ ਚੀਜ਼ ਨੂੰ ਖਹਿਰਾ ਸਾਹਿਬ ਦੀ ਵੀ ਕਈ ਗਲਤੀਆਂ ਰਹੀਆਂ ਉਦੋਂ ਅਤੇ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਸਮਝਾਉਣ ਦੀ ਸਾਡੀ ਡਿਊਟੀ ਵੀ ਲੱਗਦੀ ਰਹੀ ਹੈ ਵੀ ਉਹਨਾਂ ਨੂੰ ਜੋ ਗੱਲਾਂ ਹੈਗੀਆਂ ਅੰਦਰਲੀਆਂ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਨਹੀਂ ਤੁਹਾਡੇ ਸਾਹਮਣੇ ਜੋ ਗੱਲਾਂ ਹੋਈਆਂ ਅਤੇ ਅੱਜ ਦੇਖ ਲਓ ਕਿੱਥੇ ਅਸੀਂ ਪਾਰਟੀ ਕਿੱਥੇ ਹੈਗੀ ਹੈ ਜੀ ਤੁਹਾਨੂੰ ਅਹੁਦਾ ਮਿਲਿਆ ਪਦ ਮਿਲਿਆ ਕੰਗਰੈਚੁਲੇਸ਼ਨ ਇਹਦੇ ਵਿੱਚ ਤੁਹਾਡਾ ਕੀ ਕੰਮ ਹੁੰਦਾ ਹੈ ਐਕਚੁਅਲ ਤੁਹਾਡੀ ਜ਼ਿੰਮੇਵਾਰੀ ਹੈ ਕੀ ਹੈ ਪੰਜਾਬ ਲੈਵਲ ਦਾ ਕੈਬਨਿਟ ਰੈਂਕ ਹੈ ਜੀ ਜਿਹੜਾ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਇਲੈਕਸ਼ਨ ਤੋਂ ਪਹਿਲਾਂ 2022 ਦੇ ਇਲੈਕਸ਼ਨ ਤੋਂ ਪਹਿਲਾਂ ਵਪਾਰੀਆਂ ਦੇ ਜਿਹੜਾ ਮਾਹੌਲ ਸੀ ਸਾਨੂੰ 2017 'ਚ ਜਿਹੜਾ ਵਪਾਰੀ ਵਰਗ ਹੈ ਜਾਂ ਇੰਡਸਟਰੀਸਟ ਹੈ ਸਾਡੇ ਨਾਲ ਬਹੁਤ ਘੱਟ ਲੋਕ ਜੁੜੇ ਹੋਏ ਸੀ ਮੈਨੂੰ ਉਦੋਂ ਮੇਰੇ ਕੋਲ ਪ੍ਰੈਜੀਡੈਂਟ ਦਾ ਅਹੁਦਾ ਸੀ ਮੈਨੂੰ ਸਾਡੇ ਸੰਗਠਨ ਇੰਚਾਰਜ ਨੇ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਵੀ ਡਾਕਟਰ ਸਾਹਿਬ ਤੁਸੀਂ ਉੱਧਰ ਬਠਿੰਡਾ ਅਰਵਿੰਦ ਕੇਜਰੀਵਾਲ ਜੀ ਵਪਾਰੀਆਂ ਨਾਲ ਮੀਟਿੰਗ ਕਰਕੇ ਬੜੀ ਵਧੀਆ ਮੀਟਿੰਗ ਹੋਈ ਸੀ ਉਹ ਬੜੀ ਸਕਸੈਸ ਮੀਟਿੰਗ ਕਹਿ ਸਕਦੇ ਉਹਨੂੰ ਵਪਾਰੀਆਂ ਨੇ ਖੁੱਲ੍ਹ ਕੇ ਆਪਦੇ ਦਿਲ ਦੀ ਗੱਲ ਕਹੀ ਸੀ ਮੈਨੂੰ ਉਸ ਦਿਨ ਹੀ ਸਾਡੇ ਨੇਤਾ ਅਰਵਿੰਦ ਕੇਜਰੀਵਾਲ ਜੀ ਨੇ ਸੰਗਠਨ ਇੰਚਾਰਜ ਸੁਦੀਪ ਪਾਠਕ ਜੀ ਨੇ ਇੱਕ ਜ਼ਿੰਮੇਵਾਰੀ ਦਿੱਤੀ ਡਾਕਟਰ ਸਾਹਿਬ 100 ਮੀਟਿੰਗਾਂ ਕਰਨੀਆਂ ਬਿਲਕੁਲ ਮੈਂ ਬੜਾ ਖੁਸ਼ ਵੀ ਸੀ ਵੀ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਮਿਲੀ ਪਰ ਕਿਤੇ ਇਹ ਲੱਗਦਾ ਵੀ 100 ਮੀਟਿੰਗ ਮੈਂ ਉਹਨੂੰ ਇੱਕ ਰਿਕੁਐਸਟ ਕੀਤੀ 100 ਜ਼ਿਆਦਾ ਹੈ ਸੋ ਇਹ ਉਹਦਾ ਫਲ ਹੈ ਮਤਲਬ ਵੀ 100 ਜ਼ਿਆਦਾ ਹੈ ਫਿਰ ਕਹਿੰਦੇ ਕਿੰਨੀਆਂ ਕਰ ਸਕਦੇ ਮੈਂ ਘੱਟ ਕਰਕੇ 75-80 ਮੈਨੂੰ ਟਾਰਗੇਟ 80 ਮੀਟਿੰਗਾਂ ਦਾ ਮਿਲਿਆ ਸੀ ਔਰ ਤੁਸੀਂ ਯਕੀਨ ਕਰਿਓ ਬੜਾ ਖੁਸ਼ੀ ਵੀ ਸੀ ਟਫ ਵੀ ਸੀ ਪਰ ਮੇਰੀ ਟੀਮ ਟ੍ਰੇਡ ਵਿੰਗ ਦੀ ਮੇਰੇ ਜਾਂ ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ ਮੈਂ ਪਲਾਨਿੰਗ ਪਾਰਟੀ ਦੀ ਬੜੀ ਡਿਸਿਪਲਿਨ ਨਾਲ ਔਰ ਜਿਹੜੇ ਕੈਂਡੀਡੇਟ ਖੜ੍ਹੇ ਹੋਏ ਸੀ ਉਹਨਾਂ ਦੀ ਸਹਿਯੋਗ ਨਾਲ ਜ਼ਿਲ੍ਹਾ ਪ੍ਰਧਾਨਾਂ ਦੀ ਸਹਿਯੋਗ ਨਾਲ ਟ੍ਰੇਡ ਵਿੰਗ ਦੀ ਸਹਿਯੋਗ ਨਾਲ ਵਪਾਰੀ ਹਰ ਪੈਲਸ ਰਿਜ਼ੋਰਟ 'ਚ ਹੁਮਮ ਆ ਕੇ ਪੁੱਜਿਆ ਉਹਦੇ 'ਚ ਇੱਕ ਵਪਾਰੀਆਂ ਨੇ ਅਤੇ ਇੰਡਸਟਰੀਸ ਨੇ ਆਪਦੇ ਦਿਲ ਦੀ ਗੱਲ ਰੱਖੀ ਇੱਕ ਇੱਕ ਪੁਆਇੰਟ 'ਤੇ ਅਸੀਂ ਨੋਟ ਕਰਦੇ ਸੀ
मेरे नाम मनीष सोदिया जी भी कई मीटिंगा च गए, सतिंदर जैन जी भी, सौरभ भारद्वाज जी भी, कुंवर प्रताप जी भी, होर भी कई लीडर साहबान ने मेरे नाल मीटिंगा कीतियां। उहदे नाल की होया, ये जिहड़ी पहल सी पिछले 70-75 साल च किसे पार्टी ने नहीं कीती सी, ये अरविंद केजरीवाल सरकार भगवंत मान जी की एक सोच सी भी व्यापारियों नूं व्यापारियों नूं लामबंद करना। अगर आप हिस्ट्री की गल करिए, अगर तुसी एक अगर पहल की गल करो, अगर इस तरह की मीटिंग्स की गल करो जिहड़ी पार्टी ने एक्चुअली शुरू किया सीगा, वो पार्टी काम छड़ गई तां कि वो पार्टी हाशिए ते चली गई। ओदे विच तां उल्टा यह भी हुंदा सीगा कि जिन्ने ट्रेडर्स ने हर वर्ग दे विचों स्पैशली बंदे नूं चक्या जांदा सी, उहनूं ज्वाइन कराया जांदा सीगा। अगर तुहानूं याद नहीं, कांग्रेस दे अगर हिस्ट्री देखी जाए तां शायद नहरू साहब दे टाइम ते या इंदिरा गांधी दे टाइम तक यह सारा कुछ हुंदा रहा, यह कुछ हुंदा सी। चलो मैं नहीं, जो मीटिंगां आम आदमी पार्टी ने इलेक्शन तो पहला छोटी तो छोटी विधानसभा बड़े बड़े जिहड़े कारपोरेशन जिले से पार्टी नवी, देखो एक पार्टी नवी स्टैंड हो रही थी इहदे विच ना, यह चीज़ बहुत ज्यादा आम आदमी पार्टी तो ज्यादातर लोग गल कहंदे ने कि पार्टी ने कीता नवी पार्टी नहीं, नहीं, सब कुछ करना पौगा। नहीं नहीं, मेरी गैर दा मतलब लीडर की नहीं, मैं दस्सदा अखीरले 2 महीने तक नहीं पता जी सीएम कौन बनूगा। नहीं मैं दस्सदा, जे तुसी किसे, मैं एक व्यापारी हाँ, व्यापारी की गल व्यापारी होने के नाते मैं लीडर साइड से रख के गल करूँगा, व्यापारी होने के नाते अज तक किसी पार्टी ने जिमें आम आदमी पार्टी ने व्यापारियों नाल लामबंद किया, उन्होंने उन्हों की गल सुनी दिल नाल, ਉਹਦਾ ਨਤੀਜਾ ਤੁਸੀਂ ਦੇਖ ਲਓ ਵੀ 92 ਸੀਟਾਂ ਦੇਖੋ ਤੁਹਾਨੂੰ ਸੀਟਾਂ ਮਿਲ ਗਈਆਂ। ਮੈਂ ਉਸ ਚੀਜ਼ ਤੇ ਅਸੀਂ ਕੁਛ ਨਹੀਂ, ਤੁਸੀਂ ਜਿਹੜਾ ਤੁਹਾਡਾ ਕੈਂਪੇਨ ਰਿਹਾ ਬਹੁਤ ਵਧੀਆ ਕੈਂਪੇਨ ਸੀ, ਕੈਂਪੇਨ ਵਧੀਆ ਸੀ ਤਾਂ ਹੀ ਜਿੱਤੇ 92 ਸੀਟਾਂ ਆ ਰਹੀਆਂ, ਬਹੁਤ ਵੱਡਾ ਇਟਸ ਅ ਰਿਕਾਰਡ ਹੈ, ਠੀਕ ਹੈ। ਆਫਟਰ ਦਿਸ ਰਿਕਾਰਡ, ਹੈਵਿੰਗ ਸੈਡ ਦੈਟ, ਆਫਟਰ ਦੈਟ ਰਿਕਾਰਡ, ਉਸ ਰਿਕਾਰਡ ਤੋਂ ਬਾਅਦ ਹੁਣ ਕੀ ਹੋ ਰਿਹਾ ਵਪਾਰੀਆਂ ਤੋਂ? ਮੈਂ ਤੁਹਾਨੂੰ ਇੱਕ ਸਰਵੇ ਦੀ ਗੱਲ ਕਰਦਾ, ਇੱਕ ਸਰਵੇ ਦਾ ਤੁਹਾਨੂੰ ਤੁਸੀਂ ਚਲੋ ਹੁਣ ਆਪਾਂ ਉਸ 'ਤੇ ਹੀ ਆ ਜਾਈਏ, ਮੈਂ ਤੁਹਾਨੂੰ ਤੁਹਾਨੂੰ ਬਾਅਦ 'ਚ ਆਉਣਾ ਸੀ ਪਰ ਹੁਣ ਆਪਾਂ, ਕਿਉਂਕਿ ਉਹ ਟੋਪਿਕ ਚੱਲ ਰਿਹਾ ਉਸੇ 'ਤੇ ਹੀ ਗੱਲ ਕਰਦੇ ਹਾਂ। ਸਰਵੇ ਹੋਇਆ ਇੱਕ, ਠੀਕ ਹੈ, ਏਜੰਸੀ ਨੇ ਸਰਵੇ ਕੀਤਾ, ਸਰਵੇ ਏਜੰਸੀ ਦਾ ਉਹਨਾਂ ਦਾ ਰਿਪੋਰਟ ਹੈ। ਜਿੰਨੀ ਬੱਦੀ ਦੇ ਵਿੱਚ ਫੈਕਟਰੀਜ਼ ਲੱਗੀਆਂ ਨੇ ਉਹਦੇ ਵਿੱਚ 100% ਪੰਜਾਬ ਦੀਆਂ ਫੈਕਟਰੀਜ਼ ਨੇ, ਪੰਜਾਬ ਦੇ ਲੋਕਾਂ ਦੀਆਂ ਨੇ, ਜਿਹੜੇ ਪੰਜਾਬ ਦੇ ਤੋਂ ਡਾਇਰੈਕਟ ਸੰਬੰਧ ਰੱਖਦੇ ਨੇ, ਔਰ ਜਿਹੜਾ ਪੰਜਾਬ ਤੋਂ ਇਨਡਾਇਰੈਕਟ ਸੰਬੰਧ ਰੱਖਦੇ ਨੇ 10-12% ਉਹ ਲੋਕ ਨੇ। ਅਰਾਊਂਡ ਤੋਂ ਲੈ ਕੇ ਬੱਦੀ ਦੇ ਵਿੱਚ ਪੰਜਾਬ ਦੀਆਂ ਫੈਕਟਰੀਆਂ ਨੇ। ਜਿੰਨੀਆਂ ਵੀ ਗਈਆਂ ਕਾਂਗਰਸ ਅਕਾਲੀ ਦਲ ਦੇ ਟੈਨਿਓਰ ਚ ਗਈਆਂ, ਠੀਕ ਹੈ ਨਾ। ਆਮ ਆਦਮੀ ਪਾਰਟੀ, ਤੁਸੀਂ ਮਾਨ ਸਾਹਿਬ ਦਾ ਵੀ ਬਿਆਨ ਸੁਣਿਆ ਕੁਛ ਦਿਨ ਪਹਿਲਾਂ ਵੀ ਬੀਚ ਚ ਕਹੋ ਕੇ ਕੋਈ ਰੇਡ ਨਹੀਂ ਕਰੇਗਾ, ਠੀਕ ਹੈ। ਵਪਾਰੀ ਨੂੰ ਕੀ ਚਾਹੀਦਾ? ਸਿੰਗਲ ਵਿੰਡੋ ਸਿਸਟਮ, ਬਿਲਕੁਲ। ਵੀ ਜੇ ਵਪਾਰੀ ਨੇ ਕਿਤੇ ਇੰਡਸਟਰੀ ਲਗਾਉਣੀ ਹੈ, ਵਪਾਰੀ ਕੋਲ ਵਕਤ ਘੱਟ ਹੋਣੇ, ਉਹਨੂੰ ਸਿਰਫ ਖੱਜਲ ਖੁਆਰ ਨਹੀਂ ਹੋਣਾ ਚਾਹੁੰਦਾ। ਉਹ ਕਹਿੰਦਾ ਵੀ ਮੈਨੂੰ, ਮੈਂ ਆਪਦੀ ਜਿਹੜੀ ਵੀ ਕੋਈ ਵੀ ਪ੍ਰੋਜੈਕਟ ਰਿਪੋਰਟ ਹੈ ਜਾਂ ਵੀ ਹੈ, ਇੱਕ ਵਿੰਡੋ 'ਚ ਦੇ ਦਾਂ, ਮੈਂ ਜੋ ਵੀ ਡਾਕੂਮੈਂਟਸ ਹੈਗੇ ਅਤੇ ਉਹ ਮੇਰੇ ਕਲੀਅਰ ਹੋ ਕੇ ਅਤੇ ਮੈਂ ਇੰਡਸਟਰੀ ਲਾ ਦਿੱਤੀ। ਚਾਹੀਦਾ ਵੀ ਇਹੀ, ਠੀਕ ਹੈ। ਇਸੇ ਕਾਰਨ ਨੇ ਕੋਈ ਕੋਸ਼ਿਸ਼ ਨਹੀਂ ਕੀਤੀ। ਅਸੀਂ ਕੀ ਕਰਾਂਗੇ ਹੁਣ? ਸਿੰਗਲ ਵਿੰਡੋ ਸਿਸਟਮ ਜਿਹੜਾ ਹੈਗਾ ਸ਼ੁਰੂ ਕਰਾਂਗੇ, ਸ਼ੁਰੂ ਕਰ ਵੀ ਦਿੱਤਾ ਮੇਰਾ, ਅਤੇ ਵਪਾਰੀਆਂ ਨਾਲ ਜਾ ਕੇ ਜਿਹੜੇ ਇੰਡਸਟਰੀਸ ਆ ਜਾਂ ਛੋਟੇ ਵਪਾਰੀ ਆ ਜਿੰਨੇ ਵੀ ਹੈ, ਮੈਂ ਖੁਦ ਵੀ ਜਾ ਕੇ ਉਹਨਾਂ ਦੀਆਂ ਪ੍ਰੋਬਲਮਸ ਜਿਹੜੀ ਵੀ ਹੈਗੀ ਆ। ਨਹੀਂ, ਮੈਂ ਤੁਹਾਡੇ ਤੋਂ ਇੱਕ ਚੀਜ਼ ਪੁੱਛਾਂ, ਅੱਜ 7 ਮਹੀਨੇ ਦੇ ਅਰਾਊਂਡ ਹੋ ਗਿਆ, ਹਾਲੇ ਤੱਕ ਕਿੰਨੇ ਵਪਾਰੀਆਂ ਨੂੰ ਮਿਲਿਆ ਗਿਆ? ਦੇਖੋ 3 ਮਹੀਨਿਆਂ ਦੇ ਵਿੱਚ, ਅਗਰ ਤੁਹਾਨੂੰ ਯਾਦ ਹੋਏਗਾ, ਟ੍ਰੇਡ ਵਿੰਗ ਦੀ ਪਹਿਲੀ ਜਾਂ ਤੀਸਰਾ ਪੁਆਇੰਟ ਸੀਗਾ ਕਿ ਅਸੀਂ ਇੰਡਸਟਰੀ ਵਾਪਸ ਲਿਆਵਾਂਗੇ ਜਿਹੜੀ ਜਾ ਚੁੱਕੀ ਹੈ, ਯਾਦ ਹੈ ਸਰ? ਤੁਹਾਡੇ ਹੀ ਲਿਖਿਆ ਹੋਇਆ, ਅਸੀਂ ਕਰਾਂਗੇ ਕੋਸ਼ਿਸ਼। ਦੇਖੋ ਹੁਣ ਜੁਆਇਨ ਮੈਨੂੰ ਹੋਏ ਨੂੰ ਹਜੇ ਮੇਰਾ ਖਿਆਲ ਹਫ਼ਤਾ ਵੀ ਨਹੀਂ ਹੋਇਆ, ਠੀਕ ਹੈ, ਹਫ਼ਤਾ ਵੀ ਨਹੀਂ ਹੋਇਆ। ਮੇਰੀ ਪਹਿਲ ਕੋਸ਼ਿਸ਼, ਜਿਵੇਂ ਮੇਰੀ ਪਹਿਲ ਕੋਸ਼ਿਸ਼, ਜੋ ਮੈਨੂੰ ਸਾਡੇ ਹਰਪਾਲ ਚੀਮਾ ਸਾਹਿਬ ਐਜ਼ ਸੀ ਐਮ ਸਾਹਿਬ ਮੈਨੂੰ ਕੋਈ ਗਾਈਡਲਾਈਨ ਦੇਣਗੇ ਵੀ ਐ ਕਰਨਾ। ਮਹਿਕਮਾ ਕਿਹਦੇ ਕੋਲ ਹੈ ਸਰ? ਮਿਨਿਸਟਰ ਕੌਣ ਹੈ ਟ੍ਰੇਡ ਦਾ? ਟ੍ਰੇਡ ਦੇ ਜਿਹੜੇ ਕਿ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਜੀ ਹੈਗੇ। ਉਹਨਾਂ ਨੇ ਕਿੰਨੀ ਐਫਰਟ ਕੀਤੀ, ਕਿੰਨਿਆਂ ਨਾਲ ਮੀਟਿੰਗ ਹੋਈ, ਕੋਈ ਹੈ ਡੇਟਾ? ਨਹੀਂ, ਉਹਨਾਂ ਨੇ ਪੀਰੀਅਡ ਮੀਟਿੰਗ ਕੀਤੀ ਹੈ। ਤੁਸੀਂ ਜਦੋਂ ਦੇਖੋ ਗਜਟ ਆਇਆ, ਗਜਟ ਆਇਆ ਉਹਦੇ ਚ ਦੇਖੋ ਤੋ ਬਜਟ ਆਇਆ, ਸੋਰੀ ਬਜਟ ਦੇ ਵਿੱਚ ਉਹਨਾਂ ਸਾਰੇ ਪੰਜਾਬ ਦੇ ਵਿੱਚ ਮੀਟਿੰਗਾਂ ਕਰਕੇ ਫਿਰ ਉਹਨਾਂ ਦੇ ਵਪਾਰੀਆਂ ਦੇ ਜਿਹੜੇ ਇੰਡਸਟਰੀਜ਼ ਦੀ ਕੋਈ ਪ੍ਰੋਬਲਮ ਸੀ ਉਹਨਾਂ ਨੂੰ ਪੁੱਛ ਕੇ ਤੇ ਉਹਨਾਂ ਦਾ ਫਿਰ ਬਣਾਇਆ ਗਿਆ। ਕਿਹੜੇ ਤੁਸੀਂ ਪਿਛਲੀ ਸਰਕਾਰ ਨੇ ਕਿਹਨੇ ਬਜਟ ਦੇ ਦੌਰਾਨ ਮੀਟਿੰਗਾਂ ਕੀਤੀਆਂ? ਸਿਰਫ ਇੱਕ ਚੀਮਾ ਸਾਹਿਬ ਨੇ ਆ ਕੇ
ਵਪਾਰੀ ਨੂੰ, ਮੈਂ ਵੀ ਇਸ ਬਠਿੰਡਾ ਦੀ ਮੀਟਿੰਗ 'ਚ ਗਿਆ ਸੀ, ਵਪਾਰੀਆਂ ਨਾਲ ਕੁਐਸਚਨ ਕੀਤੇ, ਵਪਾਰੀਆਂ ਨੇ ਦੱਸਿਆ ਵੀ ਆਹ ਪ੍ਰੋਬਲਮਸ ਹੈਗੀਆਂ। ਦੇਖੋ ਹਰ ਚੀਜ਼ ਇੱਕੋ ਵਾਰੀ ਨਹੀਂ ਹੱਲ ਹੁੰਦੀ, ਥੋੜ੍ਹਾ ਹਜੇ 6 ਮਹੀਨੇ ਹੋਏ, ਪਹਿਲਾ ਬਜਟ ਸੀ, ਆਹ ਨੈਕਸਟ ਬਜਟ ਆਊਗਾ। ਅਸੀਂ ਜਿਹੜੀ ਵਪਾਰੀ ਦੇ ਕੋਈ, ਹੁਣ ਦੇਖੋ ਜਿਹੜਾ ਮੈਨੂੰ ਜ਼ਿੰਮੇਵਾਰੀ ਮਿਲ ਗਈ ਹੈ ਉਹ ਵਪਾਰੀ ਇੰਡਸਟਰੀਜ਼ ਦੇ ਅਤੇ ਸਰਕਾਰ ਦੇ ਵਿੱਚ ਇੱਕ ਬ੍ਰਿਜ ਦਾ ਕੰਮ ਕਰਨਾ। ਬਿਲਕੁਲ ਠੀਕ ਹੈ। ਜਿਹੜੀ ਉਹ ਇਹ ਕਿਸੇ ਸਰਕਾਰ 'ਚ ਨਹੀਂ ਹੋਇਆ ਵੀ ਕੋਈ ਜਿਹੜਾ ਕੀ ਹੈਗਾ ਚੇਅਰਮੈਨ ਵਪਾਰੀਆਂ 'ਚੋਂ, ਮੈਨੂੰ ਨਹੀਂ ਪਤਾ ਪਿਛਲੀ ਸਰਕਾਰਾਂ 'ਚ ਕਿਹੜਾ ਬਣਿਆ ਕਿ ਵੀ ਇੱਕ ਵਪਾਰ ਮੰਡਲ ਦੇ ਵਿੱਚ ਚੁਣਿਆ ਹੋਇਆ, ਪਾਰਟੀ ਦੇ ਵਿੱਚ ਵਪਾਰੀ ਚੁਣਿਆ ਹੋਇਆ, ਵਪਾਰੀਆਂ ਦੀ ਦੁੱਖ ਤਕਲੀਫ ਨੂੰ ਜਾਣਦਾ ਹੋਇਆ, ਉਹੀ ਗੱਲਾਂ ਮੈਂ ਸਰਕਾਰ ਤੱਕ ਪਹੁੰਚਾਵਾਂ, ਚੀਮਾ ਸਾਹਿਬ ਸਰਦਾਰ ਭਗਵੰਤ ਮਾਨ ਜੀ ਤੱਕ ਵੀ ਆਹ ਵਪਾਰੀ ਨੂੰ ਕਰਾਉਣ ਦੇ ਕਿ ਉਹ ਹੱਲ ਕਰ ਸਕਣ, ਕਿਉਂਕਿ ਜੇ ਅਸੀਂ ਅੱਛੇ ਕੰਮ ਕਰਾਂਗੇ ਤੇ ਆਉਣ ਵਾਲੇ ਇਲੈਕਸ਼ਨ 'ਚ ਅਸੀਂ ਜਿਹੜੇ ਅਸੀਂ ਵਾਅਦੇ ਕੀਤੇ ਹੈ ਜੇ ਵੀ ਅਸੀਂ ਕੰਮਾਂ ਦੇ ਆਧਾਰ 'ਤੇ ਅਸੀਂ ਵੋਟ ਮੰਗਾਂਗੇ। ਅਤੇ ਵੈਸੇ ਤੁਸੀਂ ਹਜੇ 6 ਮਹੀਨੇ ਹੋਇਆ, 6 ਮਹੀਨੇ ਸਮਝੇ 'ਚ ਵੀ ਲੱਗਦਾ, ਮੈਨੂੰ ਤਾਂ ਵੈਸੇ ਚੇਅਰਮੈਨ ਲੱਗੇ ਨੂੰ ਹਜੇ ਹਫ਼ਤਾ ਹੀ ਹੋਇਆ। ਤੁਸੀਂ ਦੇਖਣਾ ਜਦੋਂ ਨੈਕਸਟ ਤੁਸੀਂ ਕਦੇ ਮੈਨੂੰ ਮਿਲੋਗੇ, ਤੁਸੀਂ ਕਹੋਗੇ ਮੈਂ ਤੁਹਾਨੂੰ ਆਪਦੇ ਕੰਮ ਦੇ ਉੱਪਰ ਵਧੀਆ ਦਿਖਾਊਂਗਾ, ਕਿਉਂਕਿ ਜੇ ਮੈਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ ਮੈਂ ਬੜੀ ਬੇਖੂਬੀ ਨਾਲ ਨਿਭਾਉਂਦਾ। ਮੈਂ ਗਰਾਊਂਡ 'ਤੇ ਰਹਿ ਕੇ, ਮੇਰੀ ਇੱਕ ਪਿਛਲੀ ਜੇ ਮੈਂ ਆਪਦੇ 10 ਸਾਲ ਦਾ ਪਾਰਟੀ ਦਾ ਕੈਰੀਅਰ ਦੇਖਾਂ, ਮੈਂ ਗਰਾਊਂਡ 'ਤੇ ਰਹਿ ਕੇ ਜ਼ਿਆਦਾ ਮੈਂ ਕੰਮ ਕਰਦਾ, ਯਾਨੀ ਕਿ ਮੈਨੂੰ ਜ਼ਿਆਦਾ ਉੱਪਰਾਂ ਦੇ ਸੁਣੇ, ਮੈਂ ਲੋਕਾਂ 'ਚ ਵਿਚਰਨਾ ਅੱਛਾ ਲੱਗਦਾ। ਸਾਡੀਆਂ ਸ਼ੁਭਕਾਮਨਾਵਾਂ, ਤੁਸੀਂ ਵਧੀਆ ਕੰਮ ਕਰੋ, ਜਦੋਂ ਅਗਲੀ ਵਾਰੀ ਇੰਟਰਵਿਊ ਲਈਏ ਤਾਂ ਸਾਡੇ ਕੋਲ ਸਵਾਲ ਜ਼ਿਆਦਾ ਹੋਣ, ਤੁਹਾਡੇ ਕੋਲ ਜਵਾਬ ਜ਼ਿਆਦਾ ਹੋਣ ਸਾਡੇ ਸਵਾਲਾਂ ਨਾਲ ਜ਼ਿਆਦਾ। ਇਹਦੇ ਵਿੱਚ ਨਾ ਹੁਣ ਇੱਕ ਚੀਜ਼ ਹੈ, ਤੁਸੀਂ ਨਾਮ ਲਿਆ ਕਿ ਕੇਜਰੀਵਾਲ ਸਾਹਿਬ ਕਹਿੰਦੇ ਨੇ, ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਜੀ ਰੇਡ ਬੰਦ ਕਰਾਂਗੇ, ਕਿਸੇ ਵਪਾਰੀ 'ਤੇ ਰੇਡ ਨਹੀਂ ਮਾਰਨੀ। ਕੀ ਵਪਾਰੀਆਂ ਨੂੰ ਇਹਦਾ ਮਤਲਬ ਤਾਂ ਹੋਇਆ ਨਾ ਕਿ ਵਪਾਰੀਆਂ ਨੂੰ ਖੁੱਲ੍ਹਾ ਛੱਡ ਦਿਓ ਕਿ ਰੇਡ ਨਹੀਂ ਵਜੂਗੀ, ਜੋ ਮਰਜ਼ੀ ਕਰੀ ਚਲੋ, ਜੋ ਦੇਣਾ ਅੰਡਰ ਦੀ ਟੇਬਲ ਆਈ ਚੱਲੇ। ਦੇਖੋ ਮੈਂ ਇੱਕ ਵਪਾਰੀ ਹਾਂ ਨਾ, ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਪਾਰਟੀ ਤੋਂ ਹੱਟ ਕੇ ਮੈਂ ਇੱਕ ਗੱਲ ਕਰਦਾ, ਵਪਾਰੀ ਕੀ ਜਾਂਦਾ ਇੱਕ ਫਰੈਂਡਲੀ ਸਰਕਾਰ ਦੇ ਜਾਂ ਡਿਪਾਰਟਮੈਂਟ ਦੇ ਵਿੱਚ ਇੱਕ ਫਰੈਂਡਲੀ ਮਾਹੌਲ ਚੱਲਦਾ, ਫਰੈਂਡਲੀ ਮਾਹੌਲ, ਫਰੈਂਡਲੀ ਦਾ ਮਤਲਬ ਮੈਚ ਮੁੱਚ ਨਹੀਂ, ਫਰੈਂਡਲੀ ਮਾਹੌਲ ਹੋਵੇ। ਫਰੈਂਡਲੀ ਮਾਹੌਲ ਦਾ ਵੀ ਹੈ ਵੀ ਉਹਨਾਂ 'ਚ ਐਸਾ ਵੀ ਮੈਂ ਕਿਸੇ ਡਿਪਾਰਟਮੈਂਟ 'ਚ ਜਾਵਾਂ, ਮੈਂ ਕਿਸੇ ਗੱਲ ਕਰਨੀ ਹੈ ਜਾਂ ਮੈਂ ਟੈਕਸ ਬਾਰੇ ਕਰਨੀ ਆ, ਉਹਨੂੰ ਆਉਣ ਜਾ ਕੇ ਰਿਸਪੈਕਟ ਮਿਲੇ, ਹੈਂ ਜੇ ਕੋਈ ਅਫਸਰ ਆ ਬਿਠਾਵੇ। ਵਪਾਰੀ ਕਹਿੰਦਾ ਮੇਰੇ ਮੈਂ ਟੈਕਸ ਭਰਨ ਨੂੰ ਤਿਆਰ ਹੈਗਾ, ਮੈਨੂੰ ਕਿਸੇ ਚੀਜ਼ ਦੀ ਖੱਜਲ ਖੁਆਰੀ ਨਹੀਂ ਚਾਹੀਦੀ। ਕੋਈ ਵੀ ਵਪਾਰੀ ਨੇ ਤੁਸੀਂ ਗੱਲ ਕਹਿੰਦਾ ਮੈਂ ਇਮਾਨਦਾਰੀ ਨਾਲ ਟੈਕਸ ਭਰਦਾ ਹਮੇਸ਼ਾ। ਅਸੀਂ ਜਿਹੜੀ ਪਿਛਲੀਆਂ ਗੱਲਾਂ ਸੀ ਵੀ ਵਪਾਰੀ ਨੂੰ ਚੋਰ ਸਮਝਿਆ ਜਾਂਦਾ, ਉਹ ਐਸੀ ਇਸ ਸਾਲ ਦੇ 5 ਸਾਲ ਦੇ ਟਨਿਓਰ 'ਚ ਉਹ ਚੀਜ਼ ਅਸੀਂ ਖਤਮ ਕਰ ਦਾਂਗੇ ਵੀ ਵਪਾਰੀ ਨੂੰ ਕਦੇ ਇਹ ਨਹੀਂ ਕਿਹਾ ਜਾਊਗਾ ਵੀ ਸਾਨੂੰ ਚੋਰ ਸਮਝਿਆ। ਵਪਾਰੀ ਨੇ ਦੇਖੋ ਇਨਕਰੀਜ਼ ਕਿੰਨਾ ਹੋਇਆ, ਦੇਖੋ 10% ਦੀ ਇਨਕਰੀਜ਼ ਹੋਈ ਹੈ ਵੀ, ਯਾਨੀ ਕਿ ਇਹ ਚੀਜ਼ਾਂ ਕੀ ਚੀਜ਼ ਇਨਕਰੀਜ਼ ਹੋਈ ਹੈ, ਯਾਨੀ ਕਿ ਹਾਂ ਟੈਕਸ ਦੀ GST। ਹਾਂ ਮੈਂ ਉਹਦੇ ਤੇ ਵੀ ਤੜਤਾ, ਮੇਰਾ ਕਹਿਣ ਦਾ ਮਤਲਬ ਦੇਖੋ 7 ਮਹੀਨੇ ਸਰਕਾਰ 'ਚ ਜੂ ਸਰਕਾਰ ਕੰਮ ਕਰੂਗੀ ਤੇ ਤੁਸੀਂ ਦੇਖਣਾ ਵੀ ਇਹ ਟੈਕਸ ਦੀ ਜਿਹੜੀ ਕੁਲੈਕਸ਼ਨ ਹੈ ਐਕਚੁਅਲੀ ਵਧੂਗੀ। ਤੁਸੀਂ ਟੈਕਸ ਦੀ ਗੱਲ ਕੀਤੀ, ਹੁਣ ਟੈਕਸ ਦੇ ਉੱਪਰ ਆਉਂਦੇ ਹਾਂ। ਇਹ ਸਵਾਲ ਮੈਂ ਪਹਿਲਾਂ ਇੱਕ ਦਿਨ, ਮੈਨੂੰ ਯਾਦ ਆ ਤੁਸੀਂ ਪੋਸਟ ਪਾਈ ਸੀ ਜਾਂ ਕਿਸੇ ਨੇ ਪਾਈ, ਸ਼ਾਇਦ ਤੁਸੀਂ ਪਾਈ ਸੀ ਕਿ 100 ਵਾਲੀ ਚੀਜ਼ 111 ਰੁਪਏ ਹੋਊਗੀ, 11.5% ਅਗਰ ਇਨਫਲੇਸ਼ਨ ਵਧੀ ਹੈ ਤਾਂ ਟੈਕਸ ਵੀ ਉਹਦੇ ਉੱਤੇ ਉਨਾ ਹੀ ਵਧੂਗਾ। ਫੋਰ ਐਗਜ਼ਾਮਪਲ ਅੱਜ ਤੋਂ ਜੋ ਮੰਨ ਲਓ 2-3 ਸਾਲ ਪਹਿਲਾਂ ਜਾਂ 1 ਸਾਲ ਪਹਿਲਾਂ, ਮੈਨੂੰ ਐਗਜੈਕਟਲੀ 1 ਸਾਲ ਨਹੀਂ ਪਤਾ, 2 ਸਾਲ ਪਹਿਲਾਂ ਤਾਂ ਮੈਨੂੰ ਰੇਟ ਪਤਾ ਹੈ, ਆਇਲ ਜਿਹੜਾ ਖਾਣ ਪੀਣ ਦਾ ਆਇਲ, ਜਿਹੜਾ ਰਿਫਾਇੰਡ ਆਇਲ ਹੈ, ਉਹ ਅਰਾਊਂਡ 78 ਰੁਪਏ ਦਾ ਪੈਕਟ ਆਉਂਦਾ ਸੀ, 1 ਲੀਟਰ ਦਾ ਪੈਕਟ ਹੁੰਦਾ, ਸ਼ਾਇਦ 900 ਗ੍ਰਾਮ ਦਾ ਜਾਂ 1 ਲੀਟਰ ਦਾ ਪੈਕਟ ਆਉਂਦਾ, ਅੱਜ ਦੀ ਰੇਟ 'ਚੋਂ 130 ਰੁਪਏ ਦਾ। ਪਹਿਲਾਂ 78 ਰੁਪਏ ਦੇ ਉੱਤੇ ਟੈਕਸ ਲੱਗਦਾ ਸੀ, ਹੁਣ 130 ਰੁਪਏ ਦੇ ਉੱਤੇ ਟੈਕਸ ਲੱਗਦਾ। ਅਗਰ ਮੈਂ ਔਸਤਨ 20% ਟੈਕਸ ਮੰਨ ਲਾਂ, ਕਿਉਂਕਿ 28% ਟੈਕਸ ਵੀ ਹੈ, 14% ਵੀ ਹੈ, ਔਸਤਨ ਅਗਰ ਆਪਾਂ ਉਸ ਟੈਕਸ ਦੇ ਹਿਸਾਬ ਨਾਲ ਤਾਂ 12% ਤਾਂ ਐਕਸਟਰਾ ਆਉਣੇ ਸੀ, ਉਲਟਾ 10% ਆ ਰਿਹਾ, ਇਹ ਕਿਸ ਹਿਸਾਬ ਨਾਲ ਤਾਲ ਠੋਕੀ ਜਾ ਰਹੀ ਹੈ ਕਿ ਜੀ ਅਸੀਂ ਵਧਾਤਾ? ਇਹ ਤਾਂ ਇਹ ਸਰਕਾਰ ਨੇ ਨਹੀਂ ਫਾਇਦਾ ਕੀਤਾ, ਇਹ ਤਾਂ ਮਹਿੰਗਾਈ, ਇਹ ਤਾਂ ਬਾਜੀ ਸਰਕਾਰ ਨੇ ਥੋੜ੍ਹੀ ਮਾਰੀ ਹੈ, ਤਾਂ ਮਹਿੰਗਾਈ ਮਾਰ ਗਈ। ਤੁਸੀਂ ਇੱਥੇ ਤੁਹਾਡਾ ਕਹਿਣਾ ਮੈਂ ਠੀਕ ਨਹੀਂ ਸਮਝਦਾ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਪੈਟਰੋਲ ਡੀਜ਼ਲ ਦੇ ਰੇਟ ਵਧੇ ਹੈ, ਉਹਦੇ 'ਤੇ ਵੈਟ ਲੱਗਦਾ, ਜੂ ਜੇ ਪੈਟਰੋਲ ਦੇ ਰੇਟ ਵਧਣਗੇ ਨੈਚੁਰਲੀ ਹੈ ਹਰ ਚੀਜ਼ ਦਾ ਰੇਟ ਵਧੂਗਾ। ਬਿਲਕੁਲ, ਜੇ ਡੀਜ਼ਲ ਦਾ ਰੇਟ ਵਧੂਗਾ ਫਿਰ ਟਰਾਂਸਪੋਰਟੇਸ਼ਨ ਮਹਿੰਗੀ ਹੋਊਗੀ। ਉਹ ਟੈਕਸ ਨੈਚੁਰਲੀ ਕੋਈ ਵੀ ਆਈਟਮ ਹੈ ਉੱਥੇ ਟੈਕਸ ਉਹ ਨਹੀਂ ਉੱਥੇ ਰੇਟ ਆਈਟਮ 'ਤੇ ਵਧੇਗਾ। ਜੇ ਕੈਰੇਜ ਪੈਂਦੀ ਹੈ ਤਾਂ ਨੈਚੁਰਲੀ ਰੇਟ ਵਧੇਗਾ, ਟੈਕਸ ਤਾਂ ਉਸੇ ਲੱਗਣਾ, ਆਈਟਮ ਜਿਹਦੀ ਪਹੁੰਚ ਹੋਊਗੀ ਉਸੇ 'ਤੇ ਟੈਕਸ ਲੱਗਣਾ। ਟੈਕਸ ਦੀ ਰੇਸ਼ਾ 2-3 ਹੈਗੀ ਆ, 12%, 18%, 28% ਅਤੇ 5%, ਕਈ ਆਈਟਮਾਂ ਦੇ 5% ਹੈ, ਕਿਸੇ ਦੇ 12, ਕਿਸੇ ਦੇ 18, ਕਿਸੇ ਦੇ 28, ਅਲੱਗ ਅਲੱਗ ਰੇਟ ਹੈਗੇ ਆ। ਅਤੇ ਉਹਦੇ ਨਾਲ ਕੀ ਹੁੰਦਾ ਵੀ ਇਹ ਨਹੀਂ ਕਿ ਜਿਹੜੀ ਵੀ ਟੈਕਸ ਕਲੈਕਸ਼ਨ ਤੁਸੀਂ ਕਹਿੰਦੇ ਹੋ ਵੀ 120 ਦੀ ਆਈਟਮ ਹੈਗੀ ਆ, ਉਸ ਉੱਤੇ 120 'ਤੇ ਲੱਗ ਗਿਆ,
ਰੇਟ ਤਾਂ ਆਈਟਮ ਤੇ ਵਧਿਆ, ਟੈਕਸ ਤਾਂ ਜਿਹੜੀ ਆਈਟਮ ਦਾ ਰੇਟ ਆ ਉਸੇ ਤੇ ਲੱਗਣਾ, ਜੀਐਸਟੀ ਉਸੇ ਤੇ ਲੱਗਣਾ। ਉਹੀ ਤਾਂ ਮੈਂ ਕਹਿ ਰਿਹਾ ਨਾ, ਠੀਕ ਹੈ ਨਾ। ਮੰਨ ਲਓ ਫੋਰ ਐਗਜ਼ਾਮਪਲ, ਮੈਂ ਪਿਛਲੇ ਸਾਲ ਅਗਰ ਮੰਨ ਲਓ ਪਿਛਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਅਗਰ 100 ਕਰੋੜ ਰੁਪਿਆ, 100 ਕਰੋੜ ਰੁਪਏ ਦਾ ਸਮਾਨ ਵਿਕਿਆ ਔਰ ਅਗਰ ਐਵਰੇਜ ਲਾ ਲਈਏ 20% ਟੈਕਸ, ਐਵਰੇਜ ਵੈਸੇ ਗੱਲ ਕਰ ਰਿਹਾ ਮੈਂ, ਆਪ ਐਗਜ਼ਾਮਪਲ ਦੇ ਰਿਹਾ, 20% ਮਤਲਬ 100 ਕਰੋੜ, ਮਤਲਬ 20 ਕਰੋੜ ਰੁਪਏ ਟੈਕਸ ਆਇਆ, ਰਾਈਟ। ਸੱਤ ਮਹੀਨੇ ਪਹਿਲਾਂ, ਅੱਜ ਮਹਿੰਗਾਈ ਹੋ ਗਈ, ਮੈਂ 120 ਦੀ ਖਰੀਦੀ, ਇਮਾਨਦਾਰੀ ਨਾਲ ਸਰਕਾਰ ਜੋ ਚੱਲਦੀ ਹੋਵੇ ਨਾ, ਤੇ ਨੈਚੁਰਲੀ ਲੋਕ ਵੀ ਸੋਚਦੇ ਆ ਵੀ ਸਰਕਾਰ ਦੇ ਖਜ਼ਾਨੇ ਚ ਪੈਸਾ ਜਾਵੇ ਇਮਾਨਦਾਰੀ ਨਾਲ। ਉਹ ਜਿਹੜੀ ਸੋਚ ਹੈ ਸੀਐਮ ਸਾਹਿਬ ਦੀ, ਭਗਵੰਤ ਮਾਨ ਜੀ ਦੀ ਹੈਗੀ ਆ, ਇਮਾਨਦਾਰੀ ਨਾਲ ਲੋਕ ਇਮਾਨਦਾਰੀ ਨੂੰ ਅੱਜ ਕੱਲ੍ਹ ਪਹਿਲ ਦਿੰਦੇ ਆ, ਅਤੇ ਸਾਡਾ ਵਪਾਰੀ ਜਿਹੜਾ ਇੰਡਸਟਰੀਸ ਹੈ ਉਹ ਇਮਾਨਦਾਰ ਆ ਪੰਜਾਬ ਦਾ, ਉਹ ਤੁਸੀਂ ਆਉਣ ਵਾਲੇ ਟਾਈਮ 'ਚ ਦੇਖਣਾ, ਉਹ ਇਮਾਨਦਾਰੀ ਨਾਲ ਇੱਦੋਂ ਵੱਧ ਵੀ ਟੈਕਸ ਕਲੈਕਸ਼ਨ ਆਊਗੀ, ਜਿਹੜਾ ਕਿ ਇੱਕ ਪੰਜਾਬ ਦਾ ਅਹਿਮ ਜਿਹੜਾ ਖਜ਼ਾਨਾ ਭਰਦਾ ਉਹ ਟੈਕਸ ਤੋਂ ਹੀ ਭਰਦਾ, ਜਾਂ ਐਕਸਾਈਜ਼ ਤੋਂ, ਜਾਂ ਮਾਈਨਿੰਗ ਹੈਗੀ। ਚਲੋ ਠਾਕੁਰ ਸਾਹਿਬ, ਤੁਹਾਡੇ ਵਾਸਤੇ ਅਗਲੀ ਵਾਰੀ ਜਿੱਦਣ ਅਸੀਂ ਮਿਲਾਂਗੇ, ਔਰ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਚੈਪਟਰ ਹੈ, ਇਹ ਜਿਹੜੀ ਗੱਲਬਾਤ ਹੈ, ਮੈਨੂੰ ਪਤਾ ਤੁਸੀਂ ਹੁਣੇ ਹੀ ਜੁਆਇਨਿੰਗ ਕੀਤੀ ਹੈ, ਸ਼ਾਇਦ ਤੁਹਾਡੇ ਕੋਲ ਆਂਕੜੇ ਨਹੀਂ ਹੋਣਗੇ, ਕਿਉਂਕਿ ਮੈਨੂੰ ਪਤਾ ਕਿ ਜਦੋਂ ਸਰਕਾਰ ਨੇ ਆਂਕੜੇ ਦਿੱਤੇ, ਐਕਚੁਅਲੀ ਆਂਕੜੇ ਸਰਕਾਰ ਨੇ ਦਿੱਤੇ, ਜਦੋਂ ਮੈਂ ਵੀ ਕੋਸ਼ਿਸ਼ ਕੀਤੀ ਤਾਂ ਐਕਚੁਅਲੀ ਓਫੀਸ਼ੀਅਲ ਆਂਕੜਾ ਨਹੀਂ ਸੀ, ਇਹ ਤੁਹਾਡੀ ਆਈ ਟੀ ਡਿਪਾਰਟਮੈਂਟ ਹੈ, ਉਹਨਾਂ ਨੇ ਪੋਸਟਰ ਬਣਾ ਬਣਾ ਛਾਪੇ, ਔਰ ਜਦੋਂ ਉਹਨਾਂ ਤੋਂ ਸਵਾਲ ਪੁੱਛਦੇ ਆ, ਜਵਾਬ ਕੋਈ ਨਹੀਂ ਦਿੰਦਾ। ਹਜੇ 4-5 ਮਹੀਨੇ ਹੋਏ, ਜਿਹੜੇ ਕਿ ਨੈਕਸਟ ਜਿਹੜਾ ਬਜਟ ਆਊਗਾ, ਫਾਈਨੈਂਸ਼ੀਅਲ ਤਾਂ ਆਉਂਦੀ ਹੈ ਸਰ, ਹਾਂ ਤੁਸੀਂ ਦੇਖਣਾ ਵੀ ਇੰਪਰੂਵਮੈਂਟ ਹੋਊਗੀ, ਬੈਸਟ ਹੋਊਗਾ ਸਰ, ਇੰਪਰੂਵਮੈਂਟ ਹੋਈ ਹੈ, ਮੈਂ ਇਹ ਨਹੀਂ ਕਹਿ ਰਿਹਾ ਕਿ ਇੰਪਰੂਵਮੈਂਟ ਨਹੀਂ ਹੋਈ, ਮੈਂ ਇਹ ਗੱਲ ਨਹੀਂ ਕਹਿ ਰਿਹਾ, ਲੇਕਿਨ 10% ਤਾਂ ਇਨਫਲੇਸ਼ਨ ਹੀ, ਅਗਰ 15% ਵਧੀ ਜਾਏ 10% ਤਾਂ ਵਧੂ ਹੋਈ, ਇਮਾਨਦਾਰ ਸਰਕਾਰ ਹੋਣ, ਇਮਾਨਦਾਰ ਅਫਸਰ ਹੋਣ, ਇਮਾਨਦਾਰ ਲੀਡਰ ਹੋਣ, ਤਾਂ ਤੁਸੀਂ ਆਉਣ ਵਾਲੇ ਟਾਈਮ 'ਚ ਦੇਖਣਾ ਵੀ ਹਰ ਚੀਜ਼ ਪੰਜਾਬ 'ਚ ਵਧੀਆ ਹੋਊਗੀ, ਸਾਡਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰੰਗਲਾ ਪੰਜਾਬ, ਉਹ ਜਿਹੜੀ ਸਾਡੇ ਲੋਕਾਂ ਦੀ ਸੋਚ ਹੈ, ਪੰਜਾਬੀਆਂ ਦੀ ਸੋਚ ਹੈ, ਉਹ ਅਸੀਂ ਆਮ ਆਦਮੀ ਪਾਰਟੀ ਬਣਾ ਕੇ ਦਿਖਾਊਗੀ, ਉਹ ਤੁਹਾਡੇ ਸਾਹਮਣੇ ਅਸੀਂ ਆਉਣ ਵਾਲੇ ਟਾਈਮ 'ਚ ਦਿਖਾਵਾਂਗੇ। ਹੁਣ ਤੁਹਾਡੇ ਤੋਂ ਰਿਲੇਟਡ ਬਹੁਤ ਤਲਖੀ ਹੋ ਗਈ, ਤੁਹਾਡਾ ਵਿਜ਼ਨ, ਤੁਸੀਂ ਬਹੁਤ ਮੀਟਿੰਗ ਕੀਤੀਆਂ, ਮੇਰੇ ਅਗਰ ਮੈਂ ਗਲਤ ਨਹੀਂ ਆਇਆ ਤਾਂ ਜਦੋਂ ਮੈਨੀਫੈਸਟੋ ਬਣਿਆ ਤੁਸੀਂ ਬਹੁਤ ਵੱਡਾ ਪਾਰਟ ਸੀ ਉਸ ਮੈਨੀਫੈਸਟੋ ਦਾ, ਜਿੰਨੇ ਵੀ ਟ੍ਰੇਡਰਸ ਦੇ ਸਾਰੇ ਕੁਐਸਚਨ ਸੀ, ਉਹਨਾਂ ਦੇ ਜਿਹੜੇ ਸੁਝਾਅ ਸੀ, ਸਾਰਾ ਕੁਝ, ਜੋ ਵੀ ਕੁਝ ਅਗਰ ਐਡ ਹੋਇਆ ਮੈਨੀਫੈਸਟੋ ਦੇ ਵਿੱਚ, ਤੁਸੀਂ ਉਹਦਾ ਪਾਰਟ ਸੀ, ਠੀਕ ਹੈ, ਤੁਸੀਂ ਮੀਟਿੰਗਸ ਕਰਾਈਆਂ, ਤੁਹਾਨੂੰ ਸਭ ਕੁਝ ਪਤਾ ਸੀ, ਤੁਸੀਂ ਕੋਈ ਇਹੋ ਜਿਹਾ ਟੀਚਾ ਰੱਖਿਆ, ਕੋਈ ਇਹੋ ਜਿਹੇ ਦੋ ਕੰਮ ਜਿਹੜੇ ਲੌਂਗ ਟਰਮ ਵਾਸਤੇ ਹੋਣ, ਸ਼ਾਰਟ ਟਰਮ ਵਾਸਤੇ ਨਹੀਂ, ਵਿਦਆਊਟ ਪੋਲਿਟਿਕਸ ਲੌਂਗ ਟਰਮ ਵਾਸਤੇ? ਮੈਂ ਨਾ, ਮੇਰਾ ਸਭ ਤੋਂ ਪਹਿਲਾ ਮੇਰਾ ਇੱਕੋ ਟੀਚਾ ਹੈ ਵੀ ਜਿਹੜਾ ਪਿਛਲੀਆਂ ਸਰਕਾਰਾਂ ਨੇ ਖਜ਼ਾਨੇ ਖਾਲੀ ਕਰਤੇ ਸੀ, ਮੈਂ ਵਪਾਰੀ ਇੰਡਸਟਰੀਸ ਦੇ ਔਰ ਸਰਕਾਰ ਦੇ ਵਿੱਚ ਇੱਕ ਫਰੈਂਡਲੀ ਮਾਹੌਲ ਦੇਖਣਾ ਚਾਹੁੰਦਾ, ਬਣਾਉਣਾ ਚਾਹੁੰਦਾ ਵੀ ਜਿਹਦੇ ਨਾਲ ਕਿ ਵਪਾਰੀ ਹਮੇਸ਼ਾ ਇਹ ਸੋਚੇ ਵੀ ਇਸ ਸਰਕਾਰ 'ਚ ਸਾਨੂੰ ਕਦੇ ਪਰੇਸ਼ਾਨੀ ਨਹੀਂ ਆਈ, ਜਿਹੜੀ ਉਹਦੀਆਂ ਦੁੱਖ ਤਕਲੀਫਾਂ ਪਿਛਲੇ 70-75 ਸਾਲ 'ਚ ਮਿਲੀਆਂ, ਜਿਹੜੀਆਂ ਚੀਜ਼ਾਂ ਦੀ ਉਹ ਦੁਖੀ ਰਹੇ ਆ, ਉਹ ਮੈਨੂੰ ਬਖੂਬੀ ਪਤਾ ਐਜ਼ ਏ ਇੱਕ ਵਪਾਰੀ ਹੋਣ ਦੇ ਨਾਤੇ, ਇੰਡਸਟਰੀਸ ਹੋਣ ਦੇ ਨਾਤੇ ਉਹ ਚੀਜ਼ਾਂ ਨੂੰ ਮੈਂ ਬਖੂਬੀ ਜਾਣਦਾ, ਅਤੇ ਉਹ ਚੀਜ਼ਾਂ ਹੀ ਮੈਂ ਦਿਲੋਂ ਜਾਣਦਾ, ਉਹ ਦਿਲੋਂ ਹੀ ਉਹਨਾਂ ਦੀ ਗੱਲ ਨੂੰ ਪ੍ਰਤੱਕ ਪਹੁੰਚਾਵਾਂਗਾ ਸੀਐਮ ਸਾਹਿਬ ਨੂੰ ਔਰ ਗੋਪਾਲ ਚੀਮਾ ਜੀ ਨਾਲ ਬੈਠ ਕੇ। ਜਿਹੜਾ ਪਹਿਲਾ ਟੀਚਾ ਹੋਊ ਮੇਰਾ ਇਹੀ ਰਹੂਗਾ ਵੀ ਜਿਹੜੀ ਮੈਂ ਡਿਪਾਰਟਮੈਂਟ ਅਤੇ ਔਰ ਵਪਾਰੀ ਦੇ ਵਿੱਚ ਇੱਕ ਫਰੈਂਡਲੀ ਮਾਹੌਲ ਕ੍ਰੀਏਟ ਕਰਾਂ, ਜਿਹਦੇ ਨਾਲ ਕਿ ਸਾਡਾ ਵਪਾਰੀ ਆਰਾਮ ਨਾਲ ਟੈਕਸ ਭਰੇ ਅਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵੇ। ਇਹੀ ਸੋ ਤੁਸੀਂ ਟ੍ਰੇਡ ਦੇ ਰਿਲੇਟਡ ਤੁਹਾਡਾ ਸਾਰਾ ਕੰਮ ਹੈ, ਜਿਹੜੀ ਚੇਅਰਮੈਨਸ਼ਿਪ ਹੈ ਤੁਹਾਡੀ ਸਾਰੀ ਟ੍ਰੇਡ ਦੇ ਰਿਲੇਟਡ ਹੈ, ਐਜ਼ ਅ ਬ੍ਰਿਜ ਕੰਮ ਕਰੋਗੇ, ਠੀਕ ਹੈ, ਲੋਕ ਤੁਹਾਡੇ ਕੋਲ ਆਉਂਦੇ ਹੋਣਗੇ, ਆਈ ਐਮ ਸ਼ੋਰ, ਮੈਨੂੰ ਪੱਕਾ ਪਤਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਤੁਹਾਡੀ ਨੇਚਰ ਹੈ, ਜਿਸ ਤਰ੍ਹਾਂ ਦਾ ਤੁਹਾਡਾ ਲੋਕਾਂ ਨਾਲ ਮਿਲਵਰਤਨ ਹੈ, ਤੁਹਾਨੂੰ ਐਕਸੈਸ ਕਰਨਾ ਬਹੁਤ ਸੌਖਾ ਹੈ, ਜੋ ਮੈਨੂੰ ਫੀਡਬੈਕ ਮਿਲਿਆ, ਮੈਂ ਸਭ ਨੂੰ ਪੁੱਛਿਆ, ਤੁਹਾਨੂੰ ਮੈਂ ਬਹੁਤ ਲੰਬੇ ਟਾਈਮ ਤੱਕ ਜਾਣਦਾ, ਬਹੁਤ ਟਾਈਮ ਹੋ ਗਿਆ ਤੁਹਾਨੂੰ ਜਾਣ, ਮੇਰਾ ਇਹ ਸਵਾਲ ਹੈ, ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਕ ਤਾਂ ਤੁਹਾਡੇ ਕੋਲ ਕਿਸੇ ਵੀ ਕੰਮ ਵਾਸਤੇ ਆਉਣ, ਤੁਸੀਂ ਫੋਨ ਕਰਕੇ ਕਰਵਾ ਦੋਗੇ, ਜਾਂ ਕਿਸੇ ਨੂੰ ਕਹੋਗੇ ਯਾਰ ਇਹ ਕੰਮ ਨਹੀਂ ਹੋ ਰਿਹਾ ਇਹਨੂੰ ਕਰਵਾ ਕੇ ਦਿਓ, ਜਾਂ ਕੋਈ ਦੁਖੀ ਆ ਜਾਂ ਉਹਦਾ ਕੰਮ ਕਰਵਾ ਕੇ ਦਿਓਗੇ, ਉਹਦਾ ਇੱਕ ਚੀਜ਼ ਹੋਵੇਗੀ ਕਿ ਜਿੱਥੇ ਤੁਸੀਂ ਕਿਸੇ ਹੋਰ ਨੂੰ ਕਹਿਣਾ, ਜਿਹੜਾ ਡਿਪਾਰਟਮੈਂਟ ਤੁਹਾਨੂੰ ਮਿਲਿਆ ਇਹ
ਉਹ ਕਿਹੜੇ ਕਿਹੜੇ ਕੰਮ ਹੈ ਜਿਹੜੇ ਲੋਕ ਡਾਇਰੈਕਟਲੀ ਤੁਹਾਡੇ ਕੋਲ ਹਨ, ਜਿਹੜਾ ਤੁਹਾਡਾ ਹੀ ਡਿਪਾਰਟਮੈਂਟ ਹੋਵੇ ਕਿ ਜੀ ਇਹ ਤਾਂ ਠਾਕਰ ਸਾਹਿਬ ਨੇ ਕਰਨਾ? ਵੈਸੇ ਤਾਂ ਸਾਨੂੰ ਪਾਰਟੀ ਵੱਲੋਂ ਖੁੱਲ੍ਹ ਕੇ ਇਹ ਗੱਲ ਕਹੀ ਗਈ ਹੈ ਵੀ ਜਿਹੜਾ ਸਾਡਾ ਵਲੰਟੀਅਰ ਹੈ ਜਾਂ ਆਮ ਪਬਲਿਕ ਹੈ, ਹਰ ਇੱਕ ਨੇ ਵੋਟ, ਚਾਹੇ ਉਹ ਕਾਂਗਰਸ ਹੈ ਚਾਹੇ ਅਕਾਲੀ ਦਲ ਹੈ ਚਾਹੇ ਕੋਈ ਵੀ ਹੈ, ਅਸੀਂ ਇੱਕ ਹਰ ਵਰਗ ਦਾ ਕੰਮ ਕਰਨਾ। ਪਹਿਲੀ ਗੱਲ ਇਹ ਹੈ ਮੇਰੇ ਬਸ ਮੇਰੇ ਡਿਪਾਰਟਮੈਂਟ ਦਾ ਕੋਈ ਵੀ ਵਪਾਰੀ ਜਾਂ ਇੰਡਸਟਰੀ ਦਾ ਆਵੇ ਮੈਂ ਪਹਿਲ ਦੇ ਆਧਾਰ ਤੋਂ ਕਰੂੰਗਾ, ਚਾਹੇ ਸਾਡਾ ਵਲੰਟੀਅਰ ਹੈ ਕਦੇ ਵੀ ਮੈਨੂੰ। ਮੇਰਾ ਸਵਾਲ ਇਹ ਹੈ ਕਿ ਉਸ 'ਚ ਕੋਈ ਦੋ ਰਾਏ ਨਹੀਂ ਹੈ ਕਿ ਤੁਸੀਂ ਕੰਮ ਕਰੋਗੇ, ਉਸ ਚੀਜ਼ ਤਾਂ ਅਸੀਂ ਮਨਾ ਨਹੀਂ ਕਰ ਰਹੇ, ਔਰ ਪੋਲੀਟੀਸ਼ੀਅਨ ਵੈਸੇ ਵੀ ਮਨਾ ਨਹੀਂ ਕਰ ਸਕਦਾ ਕੰਮ ਕਰੇ ਭਾਵੇਂ ਨਾ ਕਰੇ, ਲੇਕਿਨ ਤੁਸੀਂ ਕਰੋਗੇ, ਠੀਕ ਹੈ। ਲੇਕਿਨ ਗੱਲ ਇਹ ਹੈ ਇਹ ਜੇ ਕਿਹੜੇ ਕੰਮ ਨੇ, ਮੰਨ ਲਓ ਕਿਸੇ ਨੂੰ ਕਿਸੇ ਦੇਖੋ ਟਾਈਲਾਂ ਕੰਮ ਤੁਸੀਂ ਨਹੀਂ ਕਰੋਗੇ, ਕੋਈ ਟਾਈਲਾਂ ਲਵਾਉਣੀਆਂ ਨਹੀਂ, ਕੋਈ ਕਿਸੇ ਦਾ ਪਾਣੀ ਦਾ ਕੋਈ ਪ੍ਰੋਬਲਮ ਹੈ, ਕੋਈ ਸੀਵਰੇਜ ਪਾਉਣਾ ਉਹ ਕੰਮ ਤੁਸੀਂ ਨਹੀਂ ਕਰੋਗੇ, ਤੁਹਾਡਾ ਕਿਹੜਾ ਡਿਪਾਰਟਮੈਂਟ ਹੈ ਜਿਹਦੇ ਲੋਕ ਡਾਇਰੈਕਟਲੀ ਤੁਹਾਡੇ ਤੋਂ ਆ ਕੇ ਕੰਮ ਕਰਾ? ਦੇਖੋ ਮੇਰਾ ਜਿਹੜਾ ਮੇਰੇ ਡਿਪਾਰਟਮੈਂਟ ਦਾ ਕੰਮ ਹੈਗਾ, ਮੈਨੂੰ ਜਿਹੜੀਆਂ ਵਪਾਰੀ ਇੰਡਸਟਰੀਜ਼ ਦੀਆਂ ਪੋਲਿਸੀ ਨੂੰ ਲੈ ਕੇ ਜਾਂ ਟੈਕਸ ਨੂੰ ਲੈ ਕੇ ਕਈ ਬਰੀਕੀਆਂ ਹੈਗੀਆਂ ਵੀ ਆਹ ਹੋਣੀ ਚਾਹੀਦੀ, ਆਹ ਚੀਜ਼ ਹੋਣੀ ਚਾਹੀਦੀ ਹੈ, ਇਹਦੇ ਨਾਲ ਟੈਕਸ ਕਲੈਕਸ਼ਨ ਵਧੇਗੀ, ਜਿਹੜੀ ਜਿਹੜੀ ਉਹਦੀ ਪੋਲਿਸੀ ਹੈ ਸੁਝਾਅ ਲੋਕਾਂ ਦੇ ਲੈ ਕੇ ਉਹ ਮੈਂ ਆਉਣ ਵਾਲੇ ਬਜਟ ਦੇ ਵਿੱਚ ਮੇਰਾ ਮੈਂ ਅਹਿਮ ਰੋਲ ਅਦਾ ਕਰੂੰਗਾ ਵਪਾਰੀਆਂ ਲਈ, ਜਿਹੜੀ ਕਿ ਪੋਲਿਸੀ 'ਤੇ ਕੋਈ ਵੀ ਚਾਹੇ ਉਹ ਇੰਡਸਟਰੀ ਦੀ ਹੈ ਚਾਹੇ ਉਹ ਵਪਾਰੀ ਦੀ ਹੈ ਚਾਹੇ ਕਿਸੇ ਟੈਕਸ ਰਿਲੇਟਡ ਦੀ ਹੈ, ਉਹ ਪੋਲਿਸੀਆਂ ਵਪਾਰੀਆਂ ਦੇ ਵਿੱਚ ਬੈਠ ਕੇ ਉਹਨਾਂ ਦੇ ਅਨੁਸਾਰ ਕੀ ਚਾਹੁੰਦੇ ਹੈ ਕੀ ਨਹੀਂ ਚਾਹੁੰਦੇ ਉਹਨਾਂ ਨੂੰ ਦੇਖ ਕੇ ਹੀ ਬਣਾਇਆ ਜਾਊਗਾ। ਇਹ ਸਭ ਤੋਂ ਵੱਡਾ ਮੇਰਾ ਇਸ ਟ੍ਰੇਡ ਕਮਿਸ਼ਨ ਦੇ ਵਿੱਚ ਰੋਲ ਰਹੂੰਗਾ। ਬਾਕੀ ਮੈਂ ਰੂਲ ਬੁੱਕ ਕਾਗਜ਼ ਉਹਦੇ 'ਚ ਕੀ ਹੈਗੀ ਆ ਮੇਰੇ ਕੋਲ ਜਿਵੇਂ ਉਹ ਹਜੇ ਮੈਨੂੰ ਪੂਰੀਆਂ ਆਪਦੀ ਜਿਹੜੀ ਪਾਵਰਸ ਨਹੀਂ ਪਤਾ ਹੈਗੀ ਆ, ਆਹ ਮੈਨੂੰ ਅਹਿਮ ਗੱਲ ਪਤਾ ਹੈਗੀ ਹੈ ਵੀ ਜਿਹੜਾ ਆਉਣ ਵਾਲਾ ਬਜਟ ਹੋਊਗਾ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਪਿਛਲੇ ਕਈ ਸਾਲਾਂ ਤੋਂ ਮਤਲਬ ਸੀ ਵੀ ਸਾਡੇ ਮੁਤਾਬਿਕ ਪੋਲਿਸੀਆਂ ਨਹੀਂ ਬਣਦੀਆਂ, ਉਹ ਚੀਜ਼ ਸੀਐਮ ਸਾਹਿਬ ਨੇ ਮਾਨ ਸਾਹਿਬ ਨੇ ਐਕਸੈਸ ਕਿੰਨਾ ਹੈ ਅਗਰ ਸੀਐਮ ਸਾਹਿਬ ਨੂੰ ਮਿਲਣਾ ਹੋਵੇ ਜਾਂ ਚੀਮਾ ਸਾਹਿਬ ਨੂੰ ਮਿਲਣਾ ਹੋਵੇ ਕਿੰਨੀ ਕੁ ਜਲਦੀ ਮਿਲ ਸਕਦੇ? ਜਦੋਂ ਫੋਨ ਕਰੋਗੇ ਤੇ ਜਦੋਂ ਕੰਮ ਦੇ ਲਈ, ਦੇਖੋ ਕੰਮ ਦੇ ਲਈ ਸੀਐਮ ਸਾਹਿਬ ਨੇ ਜਦੋਂ ਮਰਜ਼ੀ ਉਹਨਾਂ ਨੇ ਸਾਨੂੰ ਕਿਹਾ ਵੀ ਜਦੋਂ ਮਰਜ਼ੀ ਫੋਨ ਕਰੋ ਕੰਮ ਦੇ ਬਾਰੇ ਜਦੋਂ ਮਰਜ਼ੀ। ਕਿੰਨੀ ਵਾਰੀ ਮਿਲੇ ਹੋ ਪਿਛਲੇ 15 ਦਿਨਾਂ? ਮੈਂ ਜਦੋਂ 15 ਦਿਨ ਮੇਰੀ ਅਸੀਂ ਕਰ ਲਵਾਂ, 2 ਵਾਰੀ ਮੀਟਿੰਗ ਹੋ ਚੁੱਕੀ ਹੈ ਮਤਲਬ ਉਹਨਾਂ ਨੇ, ਹਾਂ ਉਹਨਾਂ ਨੇ ਸਾਡੇ ਤੋਂ ਇੰਟਰੋਡਕਸ਼ਨ ਲਈ ਹੈ, ਬਾਕੀ ਜਿਹੜੀ ਆ ਆਪਸ ਲੰਚ ਕੀਤਾ ਸੀ ਉਹਨਾਂ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਇੱਕੋ ਹੀ ਗੱਲ ਕਹੀ ਹੈ ਵੀ ਕੰਮ ਕਰਨਾ ਜਿਹੜੀਆਂ ਸਾਨੂੰ ਅਸੀਂ ਵਾਅਦੇ ਕੀਤੇ ਲੋਕਾਂ ਨਾਲ, ਇੱਕੋ ਹੀ ਉਹਨਾਂ ਦਾ ਟੀਚਾ ਵੀ ਪੰਜਾਬ ਨੂੰ ਅਗਲਾ ਪੰਜਾਬ ਬਣਾਉਣਾ। ਦੇਖੋ ਜੀ ਕਿਉਂਕਿ ਅਸੀਂ ਪੰਜਾਬ ਦਾ ਖਜ਼ਾਨਾ ਭਰਨਾ, ਕਿਵੇਂ ਭਰਨਾ ਉਹ ਸਾਨੂੰ ਸਾਡੇ ਨੇਤਾ ਜੀ ਨੂੰ ਸੀਐਮ ਸਾਹਿਬ ਨੂੰ ਪਤਾ ਵੀ ਅਸੀਂ ਪੰਜਾਬ ਨੂੰ, ਮੈਂ ਵਾਰੀ ਵਾਰੀ ਕਹਿੰਦਾ ਵੀ ਰੰਗਲਾ ਪੰਜਾਬ ਬਣਾਉਣਾ, ਉਹ ਸਾਡੀ ਸੋਚ ਹੈ ਔਰ ਬਣਾ ਕੇ ਹਟਾਂਗੇ। ਚਲੋ ਅੱਜ ਸਾਡੇ ਕੋਲ ਟਾਈਮ ਥੋੜ੍ਹੀ ਕਮੀ ਹੈ, ਅਗਲੀ ਵਾਰੀ ਸਵਾਲ ਬਹੁਤ ਨੇ, ਸੁਝਾਅ ਵੀ ਨੇ ਜਿਹੜੇ ਦੇਣੇ ਨੇ ਇਹਨਾਂ ਨੂੰ, ਇਹਨਾਂ ਤੋਂ ਸਵਾਲ ਵੀ ਪੁੱਛਣੇ ਨੇ, ਲੇਕਿਨ ਇਹਨਾਂ ਨੇ ਇੱਕ ਗੱਲ ਕਹੀ ਕਿ ਹਲੇ ਇੱਕ ਹਫ਼ਤਾ ਹੋਇਆ ਹੈ, ਹਲੇ ਇਹਨਾਂ ਨੂੰ ਰੂਲ ਬੁੱਕਸ ਨਹੀਂ ਪਤਾ, ਐਕਚੁਅਲ ਨਹੀਂ ਪਤਾ ਕਿ ਹਲੇ ਕੀ ਕੁਛ ਇਹਨਾਂ ਦੇ ਡਿਪਾਰਟਮੈਂਟ ਦੇ ਅੰਡਰ ਆਏਗਾ। ਨੈਕਸਟ ਟਾਈਮ ਕੁਛ ਦਿਨਾਂ ਬਾਅਦ ਹੋ ਸਕਿਆ ਤਾਂ ਚੰਡੀਗੜ੍ਹ ਇਹਨਾਂ ਕੋਲ ਆਫਿਸ ਚਲਾਂਗੇ, ਐਕਤੀ ਇੱਥੇ ਆਏ ਹਾਂ, ਘਰ ਆਏ ਹਾਂ, ਇਹਨਾਂ ਦੇ ਬਠਿੰਡਾ ਵਾਲੀ ਜਗ੍ਹਾ 'ਤੇ ਆਏ ਹਾਂ, ਅਗਲੀ ਵਾਰੀ ਚੰਡੀਗੜ੍ਹ ਇਹਨਾਂ ਤੋਂ ਉੱਥੇ ਜਾ ਕੇ ਉਹ ਜਿਹੇ ਸਵਾਲ ਪੁੱਛਾਂਗੇ, ਉਹ ਜਿਹੇ ਸੁਜੈਸ਼ਨਸ ਦੇਵਾਂਗੇ, ਕੀ ਕੀਤਾ, ਕੀ ਕਰ ਸਕਦੇ ਨੇ, ਕੀ ਰੂਲਸ ਨੇ, ਰੂਲ ਦੇ ਗਾਈਡਲਾਈਨਸ ਦੇ ਵਿੱਚ ਕੀ ਹੋ ਸਕਦਾ ਹੈ ਨੈਕਸਟ ਟਾਈਮ। ਥੈਂਕ ਯੂ।